नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। पंजाब पुलिस ने विक्की गोंडर गैंग के एक सदस्य को किया काबू। 5 पिस्तौल, 4 मैगजीन और 7 जिंदा रौंद किए बरामद। अमृतसर के छेरटा इलाके में दिन दिहाड़े 2 युवकों ने पिस्तौल की नोक पर सुनार से लूट की वारदात को दिया अंजाम। सोने के गहने व नकदी लूट हुए फरार। फिरोजपुर के स्वास्थ्य विभाग की टीम ने अशोका डेयरी पर की रेड। 25 ड्रम नकली घी व दूध किया बरामद। और अब हलचल विस्तार से। पंजाब पुलिस ने गैंगस्टरों के खिलाफ चलाई गई मुहिम के तहत एक बड़ी कार्रवाई करते हुए विक्की गोंडर के सदस्यों को हथियारों सहित गिरफ्तार करने में सफलता हासिल की है। इस संबंध में जानकारी देते हुए वरिष्ठ पुलिस जांच अधिकारी ने बताया कि संगठित अपराधों के खिलाफ बड़ी कार्रवाई करते हुए जालंधर कमिश्नरेट पुलिस ने विक्की गोंडर गैंग के सदस्य नवीन सैनी उर्फ चिंटू को गिरफ्तार करने में बड़ी सफलता हासिल की है। वहीं उन्होंने कहा कि चिंटू पिछले 9 महीनों से फरार चल रहा था, जिससे 5 पिस्तौल, 4 मैगजीन, 7 जिंदा रौंद भी बरामद हुए हैं। उन्होंने कहा कि ये गिरोह नशीली दवाओं, हथियारों की तस्करी, हत्या के प्रयास और जबरन वसूली जैसे विभिन्न अपराधों में शामिल है, जो कि करीब 9 महीने से फरार चल रहा था। फिलहाल चिंटू के खिलाफ FIR दर्ज कर आगे की कार्रवाई शुरू कर दी गई है। तो वहीं उन्होंने कहा कि पंजाब पुलिस राज्य में शांति बनाए रखने के लिए पूरी तरह से प्रतिबद्ध है। जालंधर से हलचल के लिए कैमरामैन प्रजनीश शर्मा की रिपोर्ट। अमृतसर के छेहरटा इलाके में दिन दिहाड़े 2 युवकों ने पिस्तौल की नोक पर एक सुनार की दुकान में लूट की वारदात को अंजाम दिया। इस संबंध में जानकारी देते हुए दुकान मालिक ने बताया कि वे अपनी दुकान में काम कर रहे थे। इस दौरान 2 युवक उनकी दुकान में दाखिल हुए और उन पर पिस्तौल तान दी, जिसके बाद लुटेरे दुकानदार को रस्सी से बांधकर दुकान में पड़े सोने के गहने व नकदी लूटकर फरार हो गए। तो वहीं लूट की ये सारी वारदात दुकान में लगे CCTV कैमरे में कैद हो गई है। वहीं घटना की सूचना मिलते ही पुलिस मौके पर पहुंच गई। इस मौके पर पुलिस जांच अधिकारी ने कहा कि CCTV फुटेज को कब्जे में लेकर मामला दर्ज कर आगे की कार्रवाई शुरू कर दी गई है। जल्द ही लुटेरों को काबू कर लिया जाएगा। अमृतसर से हलचल के लिए सुनील खोसला की रिपोर्ट। इतने बैठा सी छोटा ब्रदर ते 2 बंदे आए समान देखने लग गए। आगे कहते चैन दिखाओ, मुंदरी दिखाओ। 15-20 मिनट वेखते रहे, मुड़ के उन्होंने एक ने पिस्तौल कढ़ ली, एक ने गंडासा कढ़ लिया। तो कहते जो कुछ हैगा दे दो। रस्सियां ना लै के आए ही, रस्सियां फड़ के अंदर कमरे च लै गए। उत्थे बंदता इनू जाके फिर आपे वो पेटी दे विचों समान समून कढ़िया ते भजन लगे। तो उन्नी देर नूं रस्सी मुंडे ने खोल ली भरा ने, तो उन्हें फड़िया पिछों जाके। एक बंदे नूं फड़ भी लिया, वाहवा उन्हूं हाथों पाई हुई इन्हां दी आपस च, पर लागू बन्नू किसी ने नहीं कोई इन्ना कीता ते भज गए। एक पिस्तौल सीगी, एक गंडासा। हांजी हांजी, उस वेले फिर सारे आ गए। पुलिस नूं फोन कीता, वह भी उस वेले आ गए ने। ਉਹਨਾਂ ਨੇ ਵੀ ਸਾਰਾ ਰਿਕਾਰਡ ਕਰ ਲਿਆ ਸਾਰਾ ਆਪਣੇ ਕੋਲ, ਬੰਦ ਦੀ ਕਾਰਵਾਈ ਕਰਨਾ। ਪਰ ਜਿਸ ਤਰ੍ਹਾਂ ਚਿੱਟੇ ਦਿਨ ਦੇ ਵਿੱਚ ਵਾਰਦਾਤ ਵਾਪਰੀ ਹੈ, ਵੱਡੀ ਲੁੱਟ ਦੀ ਵਾਰਦਾਤ ਵਾਪਰੀ, ਲੱਗਦਾ ਨਹੀਂ ਕਿ ਚੋਰ ਜਿਹੜੇ ਉਹਨੇ ਹੌਸਲੇ ਬੁਲੰਦ ਹੈ, ਪੁਲਿਸ ਦਾ ਡਰ ਮਤਲਬ ਬਹੁਤ ਔਖਾ ਹੈ ਜੀ, ਬਹੁਤ ਔਖਾ ਅੱਜ ਕੱਲ੍ਹ ਕੰਮ ਕਰਨਾ। ਹੁਣ ਅਸੀਂ ਵੀ ਦੁਕਾਨਾਂ 'ਤੇ ਬੈਠੇ ਹਾਂ, ਸਾਡੀ ਸੇਫਟੀ ਕੋਈ ਨਹੀਂ ਹੈਗੀ। ਜੇ ਸਾਨੂੰ ਕਹਿੰਦੇ ਆ ਗਨ ਵਗੈਰਾ ਸਾਡੀ, ਉਹ ਵੀ ਕਿਤੇ ਜਮ੍ਹਾਂ ਕਰਾਓ, ਤਾਂ ਸੁਨਿਆਰਾ ਕੀ ਕਰੇ ਸਕਦਾ ਇੱਥੇ? ਹੈਂ, ਕੀ ਕਰੇ ਬੰਦਾ? ਮੈਂ ਵੀ ਇੱਥੇ ਨਹੀਂ ਸੀ ਹੈਗਾ, ਕਬੇੜਾ ਸੀ, ਇਕੱਲਾ ਸੀਗਾ।
ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਵੇਖਦੇ ਉੱਥੇ? ਕਹਿੰਦੇ ਪੀ ਸੀ ਆਰ ਚੱਲਦੀ ਰਹਿੰਦੀ ਹਰ ਵੇਲੇ। ਨਹੀਂ ਹੁਣ ਪਤਾ ਨਹੀਂ ਜੀ, ਇਹ ਤਾਂ ਪੁਲਿਸ ਵਾਲੇ ਕਰਨਗੇ, ਅਜੇ ਤਾਂ ਆਏ ਹੀ ਨੇ ਸਾਰਾ ਇੱਕ ਘੰਟੇ ਦੀ ਗੱਲ, ਸਾਰੀ ਸਵਾਦ ਜੀ ਹੋਈ ਹੈ। ਕਿਹੜਾ ਕਿਹੜਾ ਸਮਾਨ ਜਿਹੜਾ ਉਹ ਲੈ ਕੇ ਗਏ ਕੁਛ ਪਤਾ ਲੱਗਾ? ਸਰ ਅਜੇ ਥੋੜ੍ਹਾ ਬਹੁਤ ਦੇਖਣਾ ਪੈਣਾ ਸਰ, ਅਜੇ ਨਹੀਂ ਪਤਾ ਇਹ ਗੱਲ ਦਾ। ਨਹੀਂ ਸਰ ਅਜੇ ਨਹੀਂ ਪਤਾ, ਅੰਦਾਜ਼ਾ ਅਜੇ ਹੁਣੇ ਤਾਂ ਗੱਲਬਾਤ ਹੋਈ ਹੈ, ਦੇਖ ਲੈਂਦੇ ਹਾਂ ਦੱਸ ਦਿੰਦੇ। ਅੱਜ 4:00 ਕੁਛ ਮਿੰਟ ਦਾ ਇੱਕ ਵਾਕਿਆ ਹੋਇਆ ਵਾ ਇੱਥੇ ਜੂਲੀ ਸ਼ੋਪ ਦੇ ਉੱਤੇ। 2 ਬੰਦੇ ਜਿਹੜੇ ਸੀਗੇ ਅਜੇ ਕਸਟਮਰ ਬਣ ਕੇ ਆਏ ਨੇ, ਉਹਨਾਂ ਨੇ ਆ ਕੇ ਜਿਹੜੇ ਸੀਗੇ ਇੱਥੇ ਇਹਨਾਂ ਦੇ ਓਨਰ ਸੀਗੇ, ਉਹਨਾਂ ਦੇ ਰਾਸ ਗੱਲ ਕੀਤੀ ਹੈ ਅਤੇ ਉਹਨਾਂ ਦੇ ਨਾਲ ਇਹਨਾਂ ਦੇ ਡਾਕਟਰ ਮਾਰ ਕੇ ਉਹਨਾਂ ਦੇ ਕੋਸ਼ਿਸ਼ ਕੀਤੀ ਆ ਮਾਰ ਕੇ ਉਹਨਾਂ ਕੋਲ ਜਿਹੜੀ ਆ ਲੁੱਟ ਖੋਹ ਕਰਨ ਦੀ। ਔਰ ਇਹ ਸਾਰੀ ਜਿਹੜੀ ਹੈਗੀ ਹੈ ਇਹਦੇ ਵਿੱਚ ਸਾਨੂੰ ਕਾਫੀ ਕਲਿਊਸ ਜਿਹੜੇ ਇਹਨਾਂ ਦੇ ਮਿਲ ਗਏ, ਬਹੁਤ ਜਲਦੀ ਇਹਨਾਂ ਨੂੰ ਟਰੇਸ ਕਰ ਰਹੇ ਹਾਂ। ਇਸ ਸੰਬੰਧ ਵਿੱਚ 387B ਦੇ ਵਿੱਚ ਅਸੀਂ ਜਿਹੜਾ ਪਰਚਾ ਥਾਣੇ ਸ਼ੈਡ ਦੇ ਵਿੱਚ ਦਰਜ ਕਰ ਲਿਆ। ਹਾਂਜੀ, ਦੇਖੋ ਜਿਹੜੇ ਜਿੰਨੇ ਵੀ ਓਪਰੇਸ਼ਨ ਗੱਲਾਂ ਹੈਗੀਆਂ ਉਹ ਮੈਂ ਤੁਹਾਡੇ ਨਾਲ ਇਸ ਟਾਈਮ ਡਿਟੇਲ ਸ਼ੇਅਰ ਨਹੀਂ ਕਰ ਸਕਦਾ, ਕਿਉਂਕਿ ਸਾਡਾ ਜਿਹੜਾ ਹੈਗਾ ਚੱਲ ਰਿਹਾ ਹੈਗਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨੀਸ਼ੀਅਲ ਸਟੇਜਿਸ ਹੈਗੇ ਆ। ਇਹਦਾ ਮੇਰਾ ਕੇਸ ਖਰਾਬ ਹੋ ਸਕਦੇ, ਸਾਡੇ ਉਹਨਾਂ ਨੂੰ ਲਿੰਕਸ ਜਿਹੜੇ ਹੈ ਕ੍ਰਿਮੀਨਲ ਨੂੰ ਮਿਲ ਸਕਦੇ, ਇਸ ਕਰਕੇ ਮੈਂ ਤੁਹਾਡਾ ਡਿਟੇਲ ਸ਼ੇਅਰ ਨਹੀਂ ਕਰ ਸਕਦਾ। ਮੇਰੇ ਕੋਲ ਹੈਗੇ ਲਿੰਕਸ ਹੈਗੇ ਨੇ, ਪਰ ਬਹੁਤ ਜਲਦੀ ਇਹ ਕੇਸ ਜਿਹੜਾ ਹੈਗਾ ਟਰੇਸ ਕਰ ਲਿਆ ਜਾਏਗਾ। ਕਿੰਨੇ ਬੰਦੇ ਨੇ ਕਾਤੇ ਆਏ? 2 ਬੰਦੇ ਹੈਗੇ ਨੇ ਜਿਹੜੇ ਕੇਸ ਤੇ ਆਏ, ਕੇਸ ਤੇ ਨਹੀਂ ਆਏ, ਉਹ ਮੈਂ ਚੀਜ਼ ਤੁਹਾਡੇ ਨਾਲ ਡਿਸਕਲੋਜ਼ ਨਹੀਂ ਇਸ ਸਟੇਜ ਤੇ ਕਰ ਸਕਦਾ। ਕਈ ਵਰਸ਼ੋਂ ਸੇ ਲੋਗੋ ਕੇ ਸਵਾਸਥਯ ਸੇ ਖਿਲਵਾੜ ਕਰ ਰਹੇ ਫਿਰੋਜ਼ਪੁਰ ਛਾਵਨੀ ਮੇਂ ਅਸ਼ੋਕਾ ਡੇਰੀ ਵਾਲੇ ਨਕਲੀ ਦੂਧ ਔਰ ਨਕਲੀ ਦੇਸੀ ਘੀ ਲੋਗੋ ਕੋ ਖਿਲਾ ਰਹੇ ਥੇ। ਫਿਰੋਜ਼ਪੁਰ ਕੀ ਸਵਾਸਥਯ ਵਿਭਾਗ ਔਰ ਥਾਣਾ ਕੈਂਟ ਕੀ ਪੁਲਿਸ ਨੇ ਛਾਪੇਮਾਰੀ ਕਰ ਮੌਕੇ ਸੇ 25 ਡਰਮ ਨਕਲੀ ਦੂਧ ਔਰ ਦੇਸੀ ਘੀ ਬਰਾਮਦ ਕੀਆ ਹੈ। ਤੋ ਵਹੀਂ ਇਸ ਮੌਕੇ ਪਰ ਸਵਾਸਥਯ ਵਿਭਾਗ ਕੇ ਕਰਮਚਾਰੀਓਂ ਨੇ ਬਤਾਇਆ ਕਿ ਉਹਨੇ ਸੂਚਨਾ ਮਿਲੀ ਥੀ ਕਿ ਅਸ਼ੋਕਾ ਡੇਰੀ ਪਰ ਭਾਰੀ ਮਾਤਰਾ ਮੇਂ ਨਕਲੀ ਦੂਧ ਔਰ ਨਕਲੀ ਦੇਸੀ ਘੀ ਬਣਾਇਆ ਜਾਤਾ ਹੈ, ਜਿਸਕੇ ਚਲਤੇ ਉਨ੍ਹੋਂਨੇ ਫਿਰੋਜ਼ਪੁਰ ਛਾਵਨੀ ਥਾਣਾ ਕੀ ਪੁਲਿਸ ਕੋ ਸਾਥ ਲੇਕਰ ਛਾਪੇਮਾਰੀ ਕੀ ਔਰ ਮੌਕੇ ਸੇ 25 ਡਰਮ ਨਕਲੀ ਦੇਸੀ ਘੀ ਔਰ ਦੂਧ ਬਰਾਮਦ ਕੀਆ। ਤੋ ਵਹੀਂ ਥਾਣਾ ਕੈਂਟ ਕੇ SHO ਨੇ ਬਤਾਇਆ ਕਿ ਸਵਾਸਥਯ ਵਿਭਾਗ ਕੇ ਕਰਮਚਾਰੀਓਂ ਨੇ ਬਤਾਇਆ ਕਿ ਉਹਨੇ ਸੂਚਨਾ ਮਿਲੀ ਥੀ ਕਿ ਭਾਰੀ ਮਾਤਰਾ ਮੇਂ ਨਕਲੀ ਦੇਸੀ ਘੀ ਬਣਾਇਆ ਜਾ ਰਹਾ ਹੈ ਔਰ ਉਹਨੇ ਪੁਲਿਸ ਕੀ ਮਦਦ ਸੇ ਅਸ਼ੋਕਾ ਡੇਰੀ ਮੇਂ ਛਾਪੇਮਾਰੀ ਕੀ ਜਹਾਂ ਪਰ ਬਹੁਤ ਹੀ ਗੰਦਗੀ ਥੀ। ਵਹੀਂ ਉਹਨੇ ਕਿਹਾ ਕਿ ਦੇਸੀ ਘੀ ਮੇਂ ਕਾਫੀ ਮਾਤਰਾ ਮੇਂ ਮਰੀ ਹੋਈ ਮੱਖੀਆਂ ਔਰ ਇੱਕ ਮਰਾ ਹੁਆ ਚੂਹਾ ਵੀ ਮਿਲਾ ਹੈ ਜੋ ਕਿਸੀ ਕੇ ਖਾਣੇ ਲਾਇਕ ਨਹੀਂ ਥਾ। ਉਹਨੇ ਕਿਹਾ ਕਿ ਸਵਾਸਥਯ ਵਿਭਾਗ ਕੇ ਕਰਮਚਾਰੀਓਂ ਨੇ ਉਨਕੇ ਸੈਂਪਲ ਲੈ ਲੀਏ ਹੈ ਔਰ ਜਾਂਚ ਕੇ ਲੀਏ ਲੈਬੋਰਟਰੀ ਮੇਂ ਭਿਜਵਾ ਦੀਏ ਗਏ ਹੈ। ਜਾਂਚ ਕੀ ਰਿਪੋਰਟ ਆਨੇ ਕੇ ਬਾਅਦ ਉਨ ਪਰ ਬਣਤੀ ਕਾਰਵਾਈ ਕੀ ਜਾਏਗੀ। ਫਿਰੋਜ਼ਪੁਰ ਸੇ ਹਲਚਲ ਕੇ ਲੀਏ ਮਨਜੀਤ ਸਿੰਘ ਕੀ ਰਿਪੋਰਟ। ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਕੰਪਲੇਂਟ ਆਈ ਹੈ ਜੀ, ਜਿਹਦੇ 'ਚ ਸਾਨੂੰ ਮੈਂਸ਼ਨ ਕਰਕੇ ਆਇਆ ਸੀ ਕਿ ਕੋਈ ਨਕਲੀ ਦੁੱਧ ਨਕਲੀ ਘਿਓ ਨਾ ਕੁਛ ਕਰ ਰਿਹਾ ਹੈ ਅਤੇ ਅਸੀਂ ਜਦੋਂ ਆ ਕੇ ਦੇਖਿਆ ਤਾਂ ਸਾਨੂੰ ਡਾਊਟਫੁੱਲ ਹੈ ਜੀ। ਬਹੁਤ ਸਾਰਾ ਬਹੁਤ ਸਾਰੇ ਕੁਆਂਟਿਟੀ 'ਚ ਸਾਨੂੰ ਡਰਮਸ ਮਿਲਿਆ, ਅਪਰੋਕਸੀਮੇਟਲੀ 25-26 ਡਰਮਸ ਨੇ ਅਤੇ ਇੱਕ ਡਰਮ ਦੇ ਵਿੱਚ 200 ਕਿਲੋ ਤੋਂ ਉੱਤੇ ਘਿਓ ਹੈ ਜੀ। ਅਤੇ ਕੁਛ ਤੁਸੀਂ ਆਪ ਦੇਖ ਸਕਦੇ ਹੋ ਜੀ, ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨ ਦੇ ਵਿੱਚ ਘਿਓ ਪਿਆ ਜੀ। ਆਹ ਦੇਖੋ, ਇਹਦੇ ਵਿੱਚ ਕੋਈ ਜਾਨਵਰ ਦਾ ਵੀ ਕੋਈ ਫੀਸਿਸ ਵਗੈਰਾ ਪਈਆਂ ਅਤੇ ਕਿਹਦੇ 'ਚ ਕੋਈ ਬਲੈਕਨੈਸ ਹੈ ਕੁਛ, ਦੇਖੋ ਆਹ ਸਾਰੇ ਜਾਲੇ ਲੱਗੇ ਜੀ। ਬਹੁਤ ਹੀ ਬੁਰਾ ਹਾਲ ਹੈ ਜੀ। ਕਿੰਨਾ ਮਾਲ ਪਕੜਾ ਗਿਆ ਜੀ ਟੋਟਲ? ਦੱਸਿਆ ਜਿਵੇਂ ਮੈਂ 25-26 ਡਰਮ ਹੈ ਜੀ, 200 ਕਿਲੋ ਇੱਕ ਦੇ ਵਿੱਚ ਹੈ। ਹੁਣ ਅਗਲੀ ਕੀ ਕਾਰਵਾਈ ਕੀਤੀ? ਅਸੀਂ ਹੁਣ ਡਿਫਰੈਂਟ ਬੈਚਸ ਦੇ ਵਿੱਚ ਇਹਨਾਂ ਦਾ ਮਿਕਸ ਕਰਕੇ ਸੈਂਪਲਸ ਲਵਾਂਗੇ ਤੇ ਫ੍ਰੀਜ਼ਰ ਕਰਾਂਗੇ। ਡਿਸਟ੍ਰਿਕਟ ਫੂਡ ਸੇਫਟੀ ਅਫਸਰ ਸਾਹਿਬ ਨਾਲ ਆਏ ਨੇ, ਇਹਨਾਂ ਦੀ ਟੀਮ ਆਈ ਹੈ ਤੇ ਤਕਰੀਬਨ 25 ਡਰਮ, ਹਾਂਜੀ 25 ਡਰਮ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਆਪਣੇ ਨਕਲੀ ਘਿਓ ਜਾਂ ਮਤਲਬ ਮਿਲਾਵਟੀ ਘਿਓ ਇੱਥੇ ਹੈਗਾ ਦੇਸੀ ਘਿਓ। ਤੁਸੀਂ ਖੁਦ ਪਰਸਨਲ ਵਿਜ਼ਿਟ ਕੀਤੀ ਹੈ, ਕਿੱਦਾਂ ਦੇ ਜਿਹੜੇ ਹਾਲਾਤ ਸੀਗੇ ਜਿਹੜਾ ਇਹਨਾਂ ਦਾ ਸਟੋਰ ਬਣਿਆ ਹੋਇਆ ਹੈ? ਤਾਂ ਜੀ ਬਹੁਤ ਮਾੜੀ ਹਾਲਤ ਦੇ ਵਿੱਚ, ਤੁਸੀਂ ਆਪ ਵੀ ਦੇਖ ਕੇ ਆਏ ਵਿੱਚ ਗੰਦਗੀ ਹੈ, ਮੱਖੀਆਂ ਨੇ ਹੋਰ ਚੂਹੇ ਦੀ ਵੀ ਕੁਛ ਵੇਸਟੇਜ ਵਗੈਰਾ ਵਿੱਚ ਨਾਲ ਹੀ ਮਿਕਸ ਹੋਈ ਪਈ ਹੈ ਤੇ ਬਾਕੀ PFSO ਸਾਹਿਬ ਦੱਸ ਰਹੇ ਸੀ ਕੁਛ ਫੰਗਸ ਵੀ ਲੱਗੀ ਹੋਈ ਹੈ ਤੇ ਪਹਿਲੀ ਨਜ਼ਰੀ ਦੇਖ ਕੇ ਦੱਸ ਰਹੇ ਸੀ ਵੀ ਖਾਣ ਯੋਗ ਨਹੀਂ ਹੈਗਾ ਜੋ ਵੀ ਸਪਲਾਈ। ਕੀ ਕਾਰਵਾਈ ਅਮਲ ਚ ਲਿਆਂਦੀ ਹੈ? ਇਹ ਦੇ ਰਹੇ ਜੀ ਆਪਦੇ ਵੱਲੋਂ ਸੈਂਪਲ ਭਰ ਰਹੇ ਜੋ ਵੀ ਬਣਦੀ ਕਾਰਵਾਈ।
ਅੰਮ੍ਰਿਤਸਰ ਕੇ ਥਾਣਾ ਗੇਟ ਹਕੀਮਾ ਕੇ ਅਧੀਨ ਆਤੇ ਇਲਾਕੇ ਖਜ਼ਾਨਾ ਗੇਟ ਕੇ ਨਜ਼ਦੀਕ ਸ਼ਹੀਦ ਊਧਮ ਸਿੰਘ ਕਾਲੋਨੀ ਕੀ ਇੱਕ ਗਲੀ ਮੇ ਆਵਾਰਾ ਕੁੱਤੋਂ ਕੋ ਰੋਟੀ ਡਾਲਨੇ ਕੋ ਲੇਕਰ ਦੋ ਪੜੋਸੀਓ ਵੀ ਝੜਪ ਹੋ ਗਈ। ਇਸ ਦੌਰਾਨ ਇੱਕ ਪੜੋਸੀ ਕੇ ਸਿਰ ਮੇ ਗੰਭੀਰ ਚੋਟ ਲਗੀ ਹੈ ਤੋ ਵਹੀਂ ਘਾਇਲ ਕੋ ਇਲਾਜ ਕੇ ਲਈ ਹਸਪਤਾਲ ਮੇ ਭਰਤੀ ਕਰਵਾਇਆ ਗਿਆ ਹੈ ਜਹਾਂ ਪਰ ਉਸਕਾ ਉਪਚਾਰ ਕੀਆ ਜਾ ਰਹਾ ਹੈ। ਇਸ ਮੌਕੇ ਪਰ ਪੀੜਿਤ ਪਰਿਵਾਰ ਨੇ ਕਿਹਾ ਕਿ ਵੇ ਆਪਣੇ ਘਰ ਕੇ ਬਾਹਰ ਆਵਾਰਾ ਕੁੱਤੋਂ ਕੋ ਰੋਟੀ ਡਾਲ ਰਹੇ ਥੇ। ਇਸ ਦੌਰਾਨ ਪੜੋਸੀ ਪਰਿਵਾਰ ਕੇ ਸਦਸਯ ਨੇ ਉਸੇ ਆਵਾਰਾ ਕੁੱਤੋਂ ਕੋ ਰੋਟੀ ਡਾਲਨੇ ਸੇ ਰੋਕਾ, ਜਿਸਕੇ ਬਾਅਦ ਉਨਮੇ ਵਿਵਾਦ ਹੋ ਗਿਆ ਔਰ ਪੜੋਸੀ ਨੇ ਪਹਿਲੇ ਕੁੱਤੇ ਕੇ ਸਿਰ ਮੇ ਲਾਠੀ ਮਾਰ ਦੀ ਔਰ ਉਸਕੇ ਬਾਅਦ ਉਸਕੇ ਸਿਰ ਮੇ ਵੀ ਲਾਠੀ ਮਾਰ ਦੀ, ਜਿਸ ਕਾਰਨ ਉਸਕੇ ਸਿਰ ਮੇ ਗੰਭੀਰ ਚੋਟ ਲੱਗੀ। ਇਸ ਦੌਰਾਨ ਜਬ ਉਸਕੀ ਪਤਨੀ ਛੁਡਵਾਨੇ ਆਈ ਤੋ ਉਸਕੇ ਵੀ ਕਪੜੇ ਫਾੜ ਦੀਏ ਗਏ ਔਰ ਗਾਲੀ ਗਲੋਚ ਕੀਆ ਗਿਆ, ਜਿਸਕੇ ਬਾਅਦ ਇਸਕੀ ਸੂਚਨਾ ਪੁਲਿਸ ਕੋ ਦੀ ਗਈ ਲੇਕਿਨ ਉਨਕੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਪੀੜਿਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਸੇ ਇਨਸਾਫ ਕੀ ਗੁਹਾਰ ਲਗਾਈ ਹੈ। ਤੋ ਵਹੀਂ ਜਬ ਇਸ ਸੰਬੰਧ ਮੇ ਥਾਣਾ ਗੇਟ ਹਕੀਮਾ ਕੇ ਪੁਲਿਸ ਅਧਿਕਾਰੀ ਸਤਨਾਮ ਸਿੰਘ ਸੇ ਬਾਤ ਕੀ ਗਈ ਤੋ ਉਨ੍ਹੋਂਨੇ ਕਿਹਾ ਕਿ ਉਨਕੇ ਪਾਸ ਸ਼ਿਕਾਇਤ ਆਈ ਹੈ, ਵੇ ਮਾਮਲੇ ਕੀ ਜਾਂਚ ਕਰ ਰਹੇ ਹੈ, ਜਾਂਚ ਕੇ ਬਾਅਦ ਬਣਤੀ ਕਾਰਵਾਈ ਕੀ ਜਾਏਗੀ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਹਾਂਜੀ ਸਰ, ਮੈਂ ਪਲਕ, ਮੇਰੇ ਹਸਬੈਂਡ ਰਾਜ ਕੁਮਾਰ, ਮੈਂ ਖਜ਼ਾਨੇ ਗੇਟ ਬੇਦੀ ਪੈਟਰੋਲ ਪੰਪ ਸ਼ਹੀਦ ਊਧਮ ਸਿੰਘ ਕਲੋਨੀ 9 ਨੰਬਰ ਗਲੀ 'ਚ ਰਹਿੰਦੀ ਹਾਂ। ਮੇਰੇ ਸਾਡੇ ਗਵਾਂਢੀ ਆ ਜਿਹੜੇ, ਉਹਨਾਂ ਨੇ ਡੋਗ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ ਇੱਕ ਖਾਣਾ ਪਾਉਣ ਦੀ ਵਜ੍ਹਾ ਦੇ ਨਾਲ। ਅਸੀਂ ਖਾਣਾ ਪਾਉਂਦੇ, ਖਾਣਾ ਪਾਉਣ ਕਰਕੇ ਡੋਗ ਨੂੰ ਵੀ ਡੈਮੇਜ ਕਰਤਾ। 6 ਮਹੀਨੇ ਦਾ ਡੋਗ ਸੀ ਅਤੇ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ, ਸਾਰਾ ਸਿਰ ਤੋਂ ਵੀ ਬਾਂਹ ਤੋਂ ਵੀ। ਅਤੇ ਅਸੀਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਵੀ, ਅਸੀਂ ਕੰਪਲੇਨ ਵੀ ਲਿਖਾਈ ਜਾ ਕੇ, ਉਹਨਾਂ ਨੇ ਕੁਛ ਨਹੀਂ ਕੀਤਾ। ਸ਼ਰੇਆਮ ਫਿਰਦੇ ਪਏ ਸਾਡੇ ਸਾਹਮਣੇ ਹੀ, ਸਾਨੂੰ ਟੋਰਚਰ ਕਰਦੇ ਪਏ। ਸਾਨੂੰ ਕੁਛ ਵੀ ਹੋ ਸਕਦਾ ਵੈ, ਕੁਛ ਵੀ ਇਹਨਾਂ ਕੋਲ ਸਾਨੂੰ ਡਰ ਹੈਗਾ ਵੈ ਕਿ ਕੱਲ੍ਹ ਨੂੰ ਸਾਨੂੰ ਕੁਛ ਵੀ ਕਰ ਸਕਦੇ ਆ। ਬਸ ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਹੈਲਪ ਕੀਤੀ ਜਾਏ, ਮੈਨੂੰ ਇਨਸਾਫ ਦਿੱਤਾ ਜਾਏ। ਜੋ ਮੇਰੇ ਹਸਬੈਂਡ ਨਾਲ ਹੋਇਆ, ਉਹਨਾਂ ਦਾ ਸੋਨੂੰ ਸਕਿੰਦਰ, ਉਸਕੇ ਪਾਪਾ ਦਾ ਨਾਮ ਹੈ ਨਿਰਮਲ ਸਿੰਘ। ਵਜ੍ਹਾ ਕੋਈ ਡੋਗ ਹੀ ਹੈ, ਡੋਗ ਨੂੰ ਟਿਕਣ ਨਹੀਂ ਦਿੰਦੇ, ਉਹ ਸਿਰਫ ਡੋਗ ਨੂੰ ਮਾਰਦੇ ਆ। ਕੋਈ ਵੀ ਡੋਗ ਆਉਂਦਾ ਗਲੀ 'ਚ ਟਿਕਣ ਨਹੀਂ ਦਿੰਦੇ, ਸਾਰਿਆਂ ਨੂੰ ਮਾਰਦੇ, ਛੋਟੇ ਛੋਟੇ ਬੱਚਿਆਂ ਨੂੰ ਡੰਗਾਂ ਦੇ ਨਾਲ ਮਾਰਦੇ। ਨਹੀਂ, ਸਟ੍ਰਿਕਟ ਡੋਗ ਹੈਗਾ ਵੈ, ਗਲੀ ਦਾ ਡੋਗ ਹੈ, ਸਾਡਾ ਪਾਲਤੂ ਡੋਗ ਨਹੀਂ ਹੈਗਾ। ਤਾਂ ਜੀ ਸਟ੍ਰਿਕਟ ਡੋਗ ਹੈਗਾ ਵੈ। ਉਸ ਦਿਨ ਖਾਣਾ ਪਾਉਣ ਮੇਰੀ ਬੇਟੀ ਗਈ ਆ ਅਤੇ ਉਹਨਾਂ ਨੂੰ ਕਹਿੰਦੀ, ਮੇਰੀ ਬੇਟੀ ਨੂੰ ਕਹਿੰਦੀ ਕਿ ਇਹਨੂੰ ਇੱਥੋਂ ਲੈ ਜਾ ਜਾਂ ਕੁਛ ਕਰ ਲਾ। ਅਸੀਂ ਕਿਹਾ, ਸਰ ਅਸੀਂ ਕਿੱਥੇ ਲੈ ਕੇ ਜਾਈਏ ਇਹਨੂੰ? ਇਹਨੂੰ ਖਾਣਾ ਨਹੀਂ ਪਾਉਣਾ ਹੈਗਾ, ਇਹਨੂੰ ਖਾਣਾ ਨਹੀਂ ਪਾਉਣਾ ਅਤੇ ਤੁਸੀਂ ਇਹਨੂੰ ਬਾਹਰ ਕੱਢੋ। ਇਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਅਸੀਂ ਨਹੀਂ, ਇਹਨੂੰ ਖਾਣਾ ਪਾਉਣਾ। ਅੰਦਰੋਂ ਡਾਂਗ ਲਿਆ ਕੇ ਉਹਦੇ ਪਹਿਲਾਂ ਡੋਗ ਦੇ ਮਾਰੀ, ਉਹਨੂੰ ਸਿਰ ਤੋਂ ਡੈਮੇਜ ਕਰਤਾ ਸਾਰਾ ਹੀ, ਅੱਖ ਵੀ ਡੈਮੇਜ ਹੋ ਗਈ ਉਹਦੀ। ਫਿਰ ਮੇਰੇ ਹਸਬੈਂਡ ਨੂੰ ਵੀ ਡੈਮੇਜ ਕਰਤਾ, ਡਾਂਗਾਂ ਡੂੰਗਾਂ ਮਾਰੀਆਂ, ਡਾਂਗ ਟੁੱਟ ਗਈ। ਫਿਰ ਅੰਦਰੋਂ ਪਤਾ ਨਹੀਂ ਹੋਰ ਕੋਈ ਚੀਜ਼ ਲਿਆਂਦੀ ਆ, ਸਟਿਚਿੰਗ ਲੱਗੇ ਮੱਥੇ 'ਤੇ, 5-6 ਸਟਿਚਿੰਗ ਲੱਗੇ, ਬਾਂਹ 'ਤੇ ਵੀ ਸਟਿਚਿੰਗ ਲੱਗੇ ਆ। ਅਤੇ ਸਾਨੂੰ ਬਸ ਇਨਸਾਫ ਚਾਹੀਦਾ, ਸਾਨੂੰ ਉਹਨਾਂ ਕੋਲ ਡਰ, ਹਰ ਵੇਲੇ ਡਰ ਹੈ ਕਿ ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ ਆ ਸਾਰੀ ਫੈਮ। ਮੈਨੂੰ ਵੀ ਕਰੋ ਖਿੱਚ ਕੇ, ਇਹਨਾਂ ਨੇ ਵਾਲ ਪੁੱਟੇ ਮੇਰੇ ਕੱਪੜੇ ਪਾੜੇ, ਗੰਦੀਆਂ ਗਾਲਾਂ ਮੈਨੂੰ ਕੱਢੀਆਂ ਵਾ। ਸਰ ਮੈਂ ਇੰਨੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੀ, ਮੇਰੀ ਸਿਰਫ ਹੈਲਪ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਏ। ਜੋ ਮੇਰੇ ਪਰਿਵਾਰ ਨਾਲ ਹੋਇਆ, ਮੇਰੇ ਬੱਚਿਆਂ ਨਾਲ ਹੋਇਆ, ਮੇਰੇ ਨਾਲ ਹੋਇਆ, ਮੈਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਨੂੰ ਸਾਰੀ ਕਾਰਵਾਈ ਸਾਰੀ ਕੀਤੀ, ਕੁਛ ਨਹੀਂ, ਪੁਲਿਸ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਸਰ। ਅਸੀਂ ਸਾਰਾ ਕੁਛ ਕੰਪਲੇਨ ਵਗੈਰਾ ਸਾਰਾ ਕੁਛ ਕੀਤੀ, ਥਾਣੇ ਜਾ ਗਏ, ਪਰ ਪੁਲਿਸ ਇੱਕ ਵਾਰੀ ਨਾ ਸਾਡੇ ਕੋਲ ਹੋਸਪਿਟਲ 3 ਦਿਨ ਮੈਂ ਰਹਿ ਕੇ ਆਈ ਆਪਣੇ ਹਸਬੈਂਡ ਦੇ ਨਾਲ, ਗੁਰੂ ਨਾਨਕ ਹੋਸਪਿਟਲ, ਕੋਈ ਬਾਤ ਨਹੀਂ ਸਾਡੀ ਪੁੱਛੀ ਪੁਲਿਸ ਨੇ, ਉੱਥੇ ਵੀ ਨਹੀਂ ਆਈ ਅਤੇ ਨਾ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਅਸੀਂ ਇਨਸਾਫ ਚਾਹੁੰਦੇ ਹਾਂ ਕਿ ਮੇਰੇ ਹਸਬੈਂਡ ਨਾਲ, ਮੇਰੇ ਨਾਲ ਜੋ ਹੋਇਆ ਵੈ, ਮੇਰੇ ਹਸਬੈਂਡ ਨੂੰ ਡੈਮੇਜ ਕੀਤਾ ਦਿਮਾਗ ਤੋਂ, ਜਾਂ ਸੋ ਵੀ ਸਾਡੇ ਨਾਲ ਬੇਅਦਬੀਆਂ ਹੋਈਆਂ ਵੈ, ਸਾਨੂੰ ਇਨਸਾਫ ਦਿੱਤਾ ਜਾਵੇ ਬਸ। ਸਰ ਰਾਜ ਕੁਮਾਰ ਜੀ, ਮੈਂ ਝਵਾੜ ਰੋਡ ਬੇਦੀ ਪੜਾਉਂ ਗਲੀ ਨੰਬਰ 9 ਮਾੜੇ। ਸਰ ਮੈਂ ਮੇਰੀ ਬੇਟੀ ਡੋਗ ਨੂੰ ਪਾਉਣ ਗਈ ਖਾਣਾ, ਉਹਨੂੰ ਕੁੜੀ ਨੂੰ ਮਾੜਾ ਚੰਗਾ ਬੋਲਿਆ ਉਹਨੇ, ਸੋਨੂੰ ਨੇ ਜਿਵੇਂ, ਅਤੇ ਮੇਰੀ ਕੁੜੀ ਮੈਂ ਰੋਣ ਆ ਗਈ, ਮੈਂ
ਕਹਿੰਦੀ ਪਾਪਾ ਡੋਗ ਨੂੰ ਮਾਰਿਆ ਅਤੇ ਮੈਂ ਉਸਲੇ ਬਾਹਰ ਗਿਆ ਅਤੇ ਡੋਗ ਨੂੰ ਇਹਨੇ ਫੜ ਕੇ ਸੋਟੀ ਮਾਰੀ ਜ਼ੋਰ ਦੀ ਅਤੇ ਮੈਂ ਡੋਗ ਨੂੰ ਫੜ ਲਿਆ, ਮੇਰੇ ਕੋਲ ਵੇਖਿਆ ਨਹੀਂ ਗਿਆ ਅਤੇ ਮੈਂ ਡੋਗ ਨੂੰ ਚੁੱਕ ਕੇ ਉਹਨਾਂ ਕਿਹਾ ਮੈਂ ਫੜ ਹੁਣ ਦੂਜੀ ਵਾਰੀ ਮਾਰ ਕੇ ਵਿਖਾ, ਇਹਨੇ ਮਾਰਿਆ ਦੂਜੀ ਵਾਰੀ ਡਾਂਗ ਮਾਰੀ ਉਹਨੇ ਫਿਰ ਮਾਰਤੀ ਡਾਂਗ, ਡੋਗ ਮੇਰੇ ਥੋੜ੍ਹ ਪਿਆ ਗਲੀ ਦਾ ਸਾਡੇ ਮੁਹੱਲੇ ਦਾ ਡਾਕਟਰ ਸਾਹਿਬ ਹੈਗੇ ਡੋ ਵੀ ਡੋਗ ਨੂੰ ਬੜਾ ਪਿਆਰ ਕਰਦੇ ਆ ਅਤੇ ਇਹਨਾਂ ਨੇ ਫੜ ਲਿਆ, ਇਹਨਾਂ ਮੈਨੂੰ ਨਹੀਂ ਵੇਖਿਆ ਡੋਗ ਨੂੰ ਵੇਖਿਆ, ਜੋ ਇਹਨਾਂ ਨੇ ਡੋਗ ਨੂੰ ਫੜਿਆ ਅਤੇ ਫਿਰ ਬਾਅਦ 'ਚ ਮੈਂ ਤੁਹਾਨੂੰ ਹੁਣ ਤੂੰ ਮਾਰਿਆ ਹੁਣ ਮੈਨੂੰ ਮਾਰ ਇਹਨੇ ਮਾਰਤਾ ਨੇ ਬਾਈ ਮੈਨੂੰ ਫੜ ਲਿਆ ਇਹਨਾਂ ਨੇ, ਮੈਂ ਜੂੜਾ ਫੜ ਲਿਆ ਇਹਦਾ, ਮੈਂ ਹੁਣ ਮਾਰ ਪਾ ਜਾਣੇ ਫੜ ਲਿਆ ਮੇਰੇ ਇੱਥੋਂ ਲੱਤਾਂ 'ਚ ਤਿੰਨ ਜਣਿਆਂ ਨੇ ਅਤੇ ਫੜ ਗਏ ਅਤੇ ਫੜ ਮੇਰੇ ਆ ਇੱਥੇ ਸਿੱਧੀ ਮਾਰੀ ਚੀਜ਼ ਡਾਂਗ ਮਾਰੀ ਇੱਕ ਪਹਿਲੇ ਡਾਂਗ ਮਾਰੀ ਡਾਂਗ ਨਹੀਂ ਟੁੱਟ ਗਈ ਹੈ, ਫਿਰ ਛੋਟਾ ਮੁੰਡਾ ਆਇਆ ਨਾਲ ਭਰਾ ਦਾ ਉਹਨੇ ਦਾਤਰੀ ਐਡੀ ਕੁ ਫੜੀ ਉਹ ਲਿਆ ਕੇ ਮੇਰੇ ਮਾਰੀ, ਮੈਨੂੰ ਉੱਥੇ ਵੇਲੇ ਮੈਂ ਡੇਗ ਪਿਆ, ਮੇਰੀ ਬੇਟੀ ਮੇਰੇ ਉੱਪਰ ਡੇਗ ਪਈ, ਮੇਰਾ ਬੇਟਾ ਵੀ ਡੇਗਿਆ, ਉਹਨਾਂ ਦਾ ਕੋਈ ਨਹੀਂ ਲੱਗੀ ਸੱਟ, ਉਹਨਾਂ ਦਾ ਮਹੱਲਾ ਭਾਵੇਂ ਮਹੱਲਾ ਮੇਰੇ ਨਾਲ ਹੈ ਮਹੱਲੇ ਪੁਸ਼ਕ ਮਹੱਲੇ ਵਾਲੇ ਬੋਲ ਸਕਦੇ, ਮੈਨੂੰ ਇਨਸਾਫ਼ ਚਾਹੀਦਾ ਮੇਰੇ ਮਹੱਲੇ ਦੇ ਮੇਰਾ ਮੇਰੇ ਨਾਲ ਹੈਗਾ ਮੈਨੂੰ ਇਨਸਾਫ਼ ਚਾਹੀਦਾ, ਮੈਂ ਪੁਲਿਸ ਵਾਲੇ ਸਰ ਉਸੇ ਵੇਲੇ ਮੈਂ ਚੋਂਦੇ ਖੂਹ 'ਚ ਇਹਨਾਂ ਨੇ ਆਪਣੀ ਗੱਡੀ ਦਿੱਤੀ ਹੈ ਐਕਟਵਾ, ਮੈਂ ਐਕਟਵਾ ਦੇ ਆਪਣੀ ਵਾਈਫ ਨੂੰ ਪਾਇਆ ਅਤੇ ਮੈਂ ਨਾਲ ਹੀ ਉਸ ਵੇਲੇ ਖੂਨ ਵਗਦੇ ਵਗਦੇ ਚਲਾ ਗਿਆ ਉੱਥੇ, ਇਹ ਵੀ ਆਪਣੇ ਡੋਗ ਲੈ ਗਏ ਨਾਲ, ਪੁਲਿਸ ਕਹਿੰਦੀ ਉਹਨਾਂ ਵੇਖਿਆ ਵੇਖਿਆ ਕਹਿ ਸਾਨੂੰ ਕਹਿੰਦਾ ਐਫ ਆਈ ਆਰ ਉੱਥੇ ਚਲ ਜਾਓ ਸਿਵਲ ਹੋਸਪਿਟਲ, ਸਾਨੂੰ ਉਹਨਾਂ ਵੇਖ ਕੇ ਮਨਾ ਬਣੂ ਕੇ ਦੇ ਦਿੱਤਾ ਅਤੇ ਆਪਾਂ ਚਲੇ ਗਏ, ਬਸ ਸਾਡੀ ਬਾਤ ਨਹੀਂ ਨਾ ਕੁਛ ਆਏ, ਸਾਨੂੰ ਇਨਸਾਫ਼ ਚਾਹੀਦਾ, ਬਸ ਗਰੀਬ ਬੰਦਾ ਰੇਹੜੀ ਲਾਉਣ ਡਿਆ, ਮੈਂ ਚਾਰ ਪੰਜ ਦਿਨ ਹੋ ਗਏ ਮੈਂ ਘਰ ਬੈਠਾ, ਮੈਂ ਲੋਕਾਂ ਦੀ ਨਾ 1000-2000 ਰੁਪਏ ਪਰਸੋਂ ਫੜਿਆ ਨਾ, ਮੈਂ ਤੁਹਾਨੂੰ ਦੇ ਦਾਂ, ਉਹ ਜਿਹੜੀ ਕੰਪਲੇਂਟ ਆਈ ਉਹਦੇ ਉੱਤੇ ਕਾਰਵਾਈ ਕਰ ਦਾਂਗੇ, ਤਸਦੀਕ ਕਰਨ ਤੋਂ ਬਾਅਦ ਜਿਹੜੇ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ਼ ਜੋ ਕਾਰਵਾਈ ਬਣਦੀ ਹੋਊਗੀ ਐਜ਼ ਪਰ ਲਾ ਕੀਤੀ ਜਾਊਗੀ, ਉਹ ਕੁੱਤੇ ਕਤੇ ਦਾ ਕੋਈ ਮੈਟਰ ਦੱਸਦੇ ਆ, ਤਸਦੀਕ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਹੋਣਗੇ ਉਹਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊ, ਮੈਡੀਕਲ ਰਿਪੋਰਟ ਆ ਜੀ ਉਹ ਪੜ੍ਹ ਲੈਂਦੇ, ਮੈਡੀਕਲ ਰਿਪੋਰਟ ਆਈ ਤਾਂ ਵੇਖ ਲੈਂਦੇ, ਅਜੇ ਤੱਕ ਸਾਡੇ ਪੇਸ਼ ਨਹੀਂ ਕੀਤੀ, ਜੋ ਕਰਨਗੇ ਦੱਸ ਦਾਂਗੇ। ਪੰਜਾਬ ਕੇ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਅੰਮ੍ਰਿਤਸਰ ਪਹੁੰਚੇ, ਇਸ ਮੌਕੇ ਪਰ ਉਨ੍ਹਾਂਨੇ SSP ਦੇਹਾਤ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵ ਅਨਯ ਜ਼ਿਲ੍ਹੋਂ ਕੇ SSP ਕੇ ਸਾਥ ਲੋਕ ਸਭਾ ਚੁਣਾਵੋਂ ਕੋ ਲੇਕਰ ਮੀਟਿੰਗ ਕੀ। ਇਸ ਮੌਕੇ ਪਰ ਮੀਡੀਆ ਸੇ ਬਾਤਚੀਤ ਕਰਤੇ ਹੋਏ ਉਨ੍ਹਾਂਨੇ ਕਿਹਾ ਕਿ ਲੋਕ ਸਭਾ ਚੁਣਾਵ 2024 ਕੀ ਤਿਆਰੀਓਂ ਕੇ ਸੰਬੰਧ ਮੇਂ ਅੰਮ੍ਰਿਤਸਰ ਮੇਂ ਇੱਕ ਮੀਟਿੰਗ ਕੀ ਗਈ ਹੈ, ਜਿਸ ਮੇਂ ਅੰਮ੍ਰਿਤਸਰ ਕਮਿਸ਼ਨਰ, ਬਾਰਡਰ ਰੇਂਜ ਕੇ DIG ਔਰ SSP ਰੈਂਕ ਕੇ ਅਧਿਕਾਰੀਓਂ ਨੇ ਭਾਗ ਲਿਆ। ਉਨ੍ਹਾਂਨੇ ਬਤਾਇਆ ਕਿ ਇਸ ਮੀਟਿੰਗ ਕਾ ਮੁਖਯ ਉਦੇਸ਼ ਜੋ ਵੀ ਚੁਣਾਵ ਕਰਵਾਨੇ ਜਾ ਰਹੇ ਹੈ ਉਸਕੀ ਤਿਆਰੀਓਂ ਕਾ ਜਾਇਜ਼ਾ ਲੈਣਾ ਹੈ ਔਰ ਅਗਰ ਕੋਈ ਕਮੀ ਪੇਸ਼ੀ ਰਹਿ ਗਈ ਹੈ ਤੋ ਉਸੇ ਪੂਰਾ ਕੀਆ ਜਾ ਸਕੇ। ਉਨ੍ਹਾਂਨੇ ਕਿਹਾ ਕਿ ਇਲੈਕਸ਼ਨ ਕਮਿਸ਼ਨ ਕੀ ਔਰ ਸੇ ਜੋ ਮਾਡਲ ਕੋਡ ਆਫ ਕੰਡਕਟ ਕੇ ਤਹਿਤ ਅਲੱਗ ਅਲੱਗ ਹਦਾਇਤੇ ਦੀ ਗਈ ਵੇ ਸਭੀ ਹਦਾਇਤੇ ਸਭੀ ਅਧਿਕਾਰੀਓਂ ਕੋ ਦੀ ਗਈ ਹੈ। ਉਨ੍ਹਾਂਨੇ ਕਿਹਾ ਕਿ ਪੰਜਾਬ ਮੇਂ ਪੰਜਾਬ ਪੁਲਿਸ ਕਾ ਦ੍ਰਿੜ ਸੰਕਲਪ ਹੈ ਜੋ ਸਭੀ ਉਮੀਦਵਾਰ ਪਾਰਟੀਆਂ ਚੁਣਾਵ ਲੜ ਰਹੀ ਹੈ ਉਹਨੇ ਪੂਰਨ ਸੁਰੱਖਿਆ ਉਪਲਬਧ ਕਰਵਾਈ ਜਾ ਸਕੇ ਤਾਂ ਕਿ ਨਿਸ਼ਪਕਸ਼ ਚੁਣਾਵ ਕਰਵਾਏ ਜਾ ਸਕੇ। ਇਸ ਲਈ ਇਹਨਾਂ ਸਭੀ ਤਿਆਰੀਆਂ ਔਰ ਸੁਰੱਖਿਆ ਸੰਬੰਧੀ ਪ੍ਰਬੰਧੋਂ ਕੀ ਸਮੀਖਿਆ ਕੀ ਗਈ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਪਾਰਲੀਮੈਂਟਰੀ ਇਲੈਕਸ਼ਨਸ 2024 ਦੀ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਇੱਥੇ ਅੰਮ੍ਰਿਤਸਰ ਵਿੱਚ ਕੀਤੀ ਗਈ, ਜਿਸ ਦੇ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਔਰ ਬਾਰਡਰ ਰੇਂਜ ਦੇ DIG ਔਰ SSP ਸਾਹਿਬਾਨਾਂ ਨੇ ਹਿੱਸਾ ਲਿਆ। ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੋਣਾਂ ਕਰਾਉਣ ਜਾ ਰਹੇ ਹਾਂ ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸਨੂੰ ਪੂਰੀ ਕਰਨਾ। ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵੱਖ ਵੱਖ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਜ਼ ਜਿਹੜੀ ਕੰਟੈਸਟ ਕਰ ਰਹੀਆਂ, ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਹਾਂ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ
ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫਰੀ ਇਲੈਕਸ਼ਨਸ ਹੋ ਸਕਣ। ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ। ਇੱਥੇ ਪੰਜਾਬ ਦੇ ਵਿੱਚ ਟੋਟਲ 14,547 ਪੋਲਿੰਗ ਲੋਕੇਸ਼ਨਸ ਹੈਗੀਆਂ, ਜਿਸ ਦੇ ਵਿੱਚੋਂ 3,103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਘੋਸ਼ਿਤ ਕੀਤਾ ਹੋਇਆ। ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਿਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ। ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ ਐਲੀਮੈਂਟਸ, ਬੂਟਲੈਗਰਸ ਔਰ ਡਰੱਗ ਟ੍ਰੈਫਿਕਰਸ ਦੇ ਖਿਲਾਫ, ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਘਨ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਇਹਨਾਂ ਨੂੰ ਕਾਬੂ ਕੀਤਾ ਜਾਏ। ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਆ। 220 ਥਾਵਾਂ 'ਤੇ ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ, ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ, ਉਹਨਾਂ ਨਾਲ ਅਸੀਂ 220 ਥਾਂ 'ਤੇ ਅਸੀਂ ਨਾਕੇ ਲਵਾਂਗੇ। ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ SSPs ਔਰ DIG ਸਾਹਿਬਾਨ ਹੈ, ਇਹਨਾਂ ਨੇ ਆਪਣੇ ਕਾਊਂਟਰ ਪਾਰਟਸ ਨਾਲ ਜੰਮੂ ਐਂਡ ਕਸ਼ਮੀਰ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ ਦ ਪੋਲ ਡੇ ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਕੋਈ ਪ੍ਰੋਬਲਮ ਨਾ ਆਵੇ। ਸੋ ਇਹ ਸਾਰੀ ਸੁਰੱਖਿਆ ਦੀ ਸਮੀਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮੀਖਿਆ ਸਟੇਟ ਦੇ ਵੱਖ ਵੱਖ ਰੇਂਜਾਂ ਦੀ ਔਰ ਕਮਿਸ਼ਨਰੇਟਸ ਦੀ ਵੀ ਕੀਤੀ ਜਾ। ਲੋਕ ਸਭਾ ਖੇਤਰ ਖਡੂਰ ਸਾਹਿਬ ਸੇ ਆਮ ਆਦਮੀ ਪਾਰਟੀ ਕੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਕੇ ਪਕਸ਼ ਮੇ ਚੁਨਾਵ ਪ੍ਰਚਾਰ ਕਰਨੇ ਕੇ ਲਈ ਕੈਬਿਨੇਟ ਮੰਤਰੀ ਹਰਭਜਨ ਸਿੰਘ ETO ਗਾਓਂ ਧਾਰਣ ਮੇ ਪਹੁੰਚੇ। ਇਸ ਦੌਰਾਨ ਪੱਤਰਕਾਰੋਂ ਸੇ ਬਾਤਚੀਤ ਕਰਤੇ ਹੋਏ ਉਨ੍ਹਾਂ ਨੇ ਬਤਾਇਆ ਕਿ ਆਮ ਆਦਮੀ ਪਾਰਟੀ ਕੀ ਨੀਤੀਓ ਸੇ ਪ੍ਰਭਾਵਿਤ ਹੋਕਰ ਬੜੀ ਸੰਖਿਆ ਮੇ ਲੋਕ ਦੂਸਰੀ ਪਾਰਟੀਓਂ ਕੋ ਛੋੜਕਰ ਆਮ ਆਦਮੀ ਪਾਰਟੀ ਮੇ ਸ਼ਾਮਿਲ ਹੋ ਰਹੇ ਹੈ। ਵੀ ਉਨ੍ਹਾਂ ਨੇ ਕਿਹਾ ਕਿ ਉਨ੍ਹਾਂ ਕੀ ਸਰਕਾਰ ਨੇ ਲੋਕੋਂ ਸੇ ਜੋ ਵਾਅਦੇ ਕੀਏ ਥੇ ਵੇ ਸਭ ਪੂਰੇ ਕੀਏ ਗਏ ਹੈ ਔਰ ਜੋ ਵਾਅਦੇ ਬਾਕੀ ਰਹਿ ਗਏ ਹੈ ਉਨ੍ਹਾਂ ਵੀ ਜਲਦ ਹੀ ਪੂਰਾ ਕਰ ਲਿਆ ਜਾਏਗਾ। ਇਸ ਅਵਸਰ ਪਰ ਗਾਓਂ ਧਾਰਣ ਸੇ ਕਾਫੀ ਪਰਿਵਾਰ ਰਵਾਇਤੀ ਪਾਰਟੀਆਂ ਛੋੜਕਰ ਆਮ ਆਦਮੀ ਪਾਰਟੀ ਮੇ ਸ਼ਾਮਿਲ ਹੋ ਗਏ। ਜੰਡਿਆਲਾ ਗੁਰੂ ਸੇ ਹਲਚਲ ਕੇ ਲਈ ਅਸ਼ਵਨੀ ਸ਼ਰਮਾ ਕੀ ਰਿਪੋਰਟ। ਧਾਰਣ ਦੇ ਵਿੱਚ ਪੀਰ ਬਾਬਾ ਹਸਨ ਸ਼ਾਹ ਅਲੀ ਜੀ ਦੇ ਦਰਗਾਹ ਦੇ ਉੱਤੇ ਨਤਮਸਤਕ ਹੋਏ ਹਾਂ, ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਹਾਂ। ਆਸ਼ੀਰਵਾਦ ਲੈਣ ਉਪਰੰਤ ਸਾਡੇ ਅੱਜ ਬਹੁਤ ਹੀ ਸਤਿਕਾਰਯੋਗ ਸਾਥੀ ਇਸ ਪਿੰਡ ਦੇ ਜਿਹੜੇ ਨੇ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਾਥ ਦੇਣ ਦੀ ਜਿਹੜੀ ਗੱਲ ਆ ਉਹ ਕਹੀ ਆ, ਫੈਸਲਾ ਲਿਆ ਆ। ਸਾਡੇ ਭੈਣ ਜੀ ਜਗਰੂਪ ਕੌਰ ਜੀ ਜਿਹੜੇ ਕਿ ਅਕਾਲੀ ਦਲ ਤੋਂ ਮੌਜੂਦਾ ਮੈਂਬਰ ਨੇ ਇਸ ਪਿੰਡ ਤੋਂ, ਉਹਨਾਂ ਨੇ ਅੱਜ ਆਪਣਾ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਸਰਦਾਰ ਹਰਪ੍ਰੀਤ ਸਿੰਘ ਲਾਡਾ ਜੀ ਜਿਹੜੇ ਕਿ ਚੇਅਰਮੈਨ ਨੇ ਪੰਜਾਬ ਵਾਲਮੀਕ ਸਭਾ ਦੇ, ਉਹਨਾਂ ਨੇ ਵੀ ਅੱਜ ਫੈਸਲਾ ਕੀਤਾ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਬਾਬਾ ਸਰਮੈਲ ਸਿੰਘ ਜੀ, ਸਾਡੇ ਹੋਰ ਬਹੁਤ ਕਈ ਸੌ ਪਰਿਵਾਰ, ਸਰਦਾਰ ਸਤਨਾਮ ਸਿੰਘ ਜੀ, ਕਈ ਪਰਿਵਾਰ ਜਿਹੜੇ ਨੇ ਅੱਜ ਉਹ ਆਪਣੀਆਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਇਸ ਧਾਰੜ ਪਿੰਡ ਦੀ ਖਾਸੀਅਤ ਇਹ ਆ ਕਿ ਅਸੀਂ ਪਹਿਲਾਂ ਵੀ ਬੜੀ ਵੱਡੇ ਮਾਰਜਨ ਦੇ ਨਾਲ ਬੜੇ ਲੰਬੇ ਸਮੇਂ ਤੋਂ ਇਹ ਪਿੰਡ ਜਿੱਤ ਰਹੇ ਹਾਂ ਔਰ ਇਸ ਵਾਰੀ ਜਿਹੜੇ ਸਤਿਕਾਰਯੋਗ ਸੱਜਣ ਹੁਣ ਸ਼ਾਮਿਲ ਹੋ ਗਏ ਨੇ ਪਾਰਟੀ ਦੇ ਵਿੱਚ, ਇਸ ਤੋਂ ਸਾਡੀ ਲੀਡ ਇਸ ਪਿੰਡ ਦੇ ਵਿੱਚੋਂ ਜਿਹੜੀ ਆ ਉਹ ਬਹੁਤ ਜ਼ਿਆਦਾ ਦੁੱਗਣੀ ਲੀਡ ਜਿਹੜੀ ਆ ਉਹ ਹੋਊਗੀ। ਅੱਜ ਇਸ ਪਿੰਡ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਅਤੇ ਕਾਂਗਰਸ ਕੋਲ ਕੋਈ ਬੂਥ 'ਤੇ ਬਹਿਣ ਵਾਲੇ ਬੰਦੇ ਵੀ ਜਿਹੜੇ ਆ
ਉਹ ਨਹੀਂ ਰਹਿਣਗੇ ਕਿਉਂਕਿ ਪਿਛਲੇ 2 ਸਾਲ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੰਮ ਕੀਤੇ ਨੇ, ਚਾਹੇ ਉਹ ਬਿਜਲੀ ਦੇ ਬਿੱਲ ਫ੍ਰੀ ਹੋਣ, ਚਾਹੇ ਵਾਧੂ ਬਿਜਲੀ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਣ, ਸਰਕਾਰੀ ਹਸਪਤਾਲ ਖੋਲ੍ਹਣ ਦੀ ਗੱਲ ਹੋਵੇ, ਸਰਕਾਰੀ ਸਕੂਲ ਬਣਾਉਣ ਦੀ ਗੱਲ ਹੋਵੇ, ਨੌਕਰੀਆਂ ਦੇਣ ਦੀ ਸੰਬੰਧ ਹੋਵੇ, ਸਾਰੇ ਖੇਤਰਾਂ ਦੇ ਵਿੱਚ ਮਾਨ ਸਾਹਿਬ ਨੇ 2 ਸਾਲ ਦੇ ਅਰਸੇ ਦੇ ਵਿੱਚ ਢੇਰ ਸਾਰੇ ਕੰਮ ਕੀਤੇ ਨੇ। ਸੋ ਇਹ ਸਾਰੇ ਮੇਰੇ ਵੀਰ ਭੈਣਾਂ ਅੱਜ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ 'ਤੇ ਇਹਨਾਂ ਦਾ ਨਿੱਘਾ ਸਵਾਗਤ ਕਰਦਾ ਹਾਂ, ਇਹਨਾਂ ਨੂੰ ਜੀ ਆਇਆਂ ਆਖਦਾ ਹਾਂ, ਜੋ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਆ ਇਹਨਾਂ ਪਰਿਵਾਰਾਂ ਨੂੰ ਦਿੱਤਾ ਜਾਊਗਾ। ਜੋ ਵੀ ਇਹ ਮੇਰੇ ਜਿੰਮੇ ਬਤੌਰ ਮੈਂ MLA ਹਲਕਾ ਜੰਡਿਆਲਾ ਗੁਰੂ ਹੋਣ ਦੇ ਨਾਤੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਇਹ ਕੰਮ ਹੁਕਮ ਲਾਉਣਗੇ ਮੇਰੇ ਜਿੰਮੇ, ਮੈਂ ਉਹਨਾਂ ਨੂੰ ਖੜੇ ਮੱਥੇ ਪ੍ਰਵਾਨ ਕਰੂੰਗਾ। ਮੈਂ ਕਹਿਣਾ ਚਾਹੁੰਦਾ ਜੀ, ਜਿਹੜੇ ਈਡੀਓ ਸਾਹਿਬ ਨੇ ਪਹਿਲਾਂ ਵਧੀਆ ਕੰਮ ਕੀਤੇ ਆ ਉਹਨਾਂ ਦਾ ਕਰਕੇ ਮੈਂ ਇਹਨਾਂ ਦਾ ਨਾਂ ਚੱਲਿਆ। ਕਿਹੜੀ ਪਾਰਟੀ ਜੀ ਪਹਿਲਾਂ ਦੀ? ਪਹਿਲਾਂ ਹੀ ਅਕਾਲੀ ਦਲ ਦੇ ਨਾਲ ਹੈ ਜੀ। ਤੇ ਕਿੰਨੇ ਚਿਰ ਤੋਂ ਅਕਾਲੀ ਦਲ ਦੇ ਨਾਲ ਹੈ? ਅਸੀਂ ਬਾਬਾ ਸ਼ੁਰੂ ਤੋਂ ਹੀ ਅਕਾਲੀ ਦਲ ਦੇ ਨਾਲ ਹੀ ਤਕਰੀਬਨ। ਕੀ ਘਾਟ ਕੀ ਮਹਿਸੂਸ ਲੱਗੀ? ਮਹਿਸੂਸ ਕੋਈ ਨਹੀਂ, ਇਹਨਾਂ ਦੇ ਕੰਮ ਵਧੀਆ ਜੀ ਈਡੀਓ ਸਾਹਿਬ ਹੋਣਾ ਸੀ। ਪਿੰਡਾਂ 'ਚ ਸਾਰੇ ਸੜਕਾਂ ਸੁੜਕਾਂ ਦੇ ਕੰਮ ਹੋਣ ਡਿਆ, ਪਿੰਡਾਂ 'ਚ ਪਿੰਡ ਵੀ ਸਾਡੇ ਸਾਰੇ ਤਿਆਰ ਆ। ਕਿੰਨੇ ਕੁ ਪਰਿਵਾਰ ਸ਼ਾਮਲ ਹੋਏ? ਅੱਜ ਕਾਫੀ ਪਰਿਵਾਰ ਆ ਜੀ, ਤੇ ਵੇਖਦੇ ਹੋਣੇ ਤੁਹਾਡੇ ਸਾਹਮਣੇ ਪੱਤਰਕਾਰ ਸਾਹਿਬ। ਅਕਾਲੀ ਦਲ ਵਿੱਚ ਕੀ ਕੰਮ ਪੇਸ਼ੀ ਨੇ? ਕਮੀ ਪੇਸ਼ੀ ਤੇ ਹੋਣਾ ਜੀ, ਇਹਨਾਂ ਨੂੰ ਵਧੀਆ ਵੇਖਿਆ ਈਡੀਓ ਸਾਹਿਬਾਂ ਨੂੰ, ਤੇ ਸਾਰਾ ਵੇਲੋ ਤੁਹਾਡੇ ਸਾਹਮਣੇ ਜੋ ਯੂਥ ਇਕੱਠਾ ਕਰਕੇ ਈਡੀਓ ਸਾਹਿਬ ਦੇ ਨਾਲਿਆਂ ਦੇ ਨਾਲ ਰਵਾਂਗੇ, ਜਿਤਾਵਾਂਗੇ ਪਿੰਡੋਂ। ਇਹਦੇ ਵੈਸੇ ਉਦਾਂ ਪਹਿਲਾਂ ਵੀ ਜਿੱਤਦੇ ਰਹੇ ਆ, ਪਰ ਹੁਣ ਤੇ ਲੱਗ ਜੂ ਪਤਾ। ਹਾਂਜੀ, ਲੋਕ ਸਭਾ ਚੋਣਾਂ ਕੋ ਲੇਕਰ ਅਚਨਾਲਾ ਖੇਤਰ ਸੀ ਕਾਂਗਰਸ ਪਾਰਟੀ ਕੇ ਪੂਰਵ ਵਿਧਾਇਕ ਹਰਪ੍ਰਤਾਪ ਸਿੰਘ ਦੁਆਰਾ ਆਯੋਜਿਤ ਸਮਾਗਮ ਮੇਂ ਅੰਮ੍ਰਿਤਸਰ ਸੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਵਿਸ਼ੇਸ਼ ਰੂਪ ਸੇ ਪਹੁੰਚੇ, ਜਹਾਂ ਪਰ ਉਨਕੇ ਦੁਆਰਾ ਪੱਤਰਕਾਰੋਂ ਕੇ ਸਵਾਲੋਂ ਕਾ ਜਵਾਬ ਦੇਤੇ ਹੋਏ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਪਰ ਤੰਜ ਕਸੇ ਗਏ। ਇਸ ਦੌਰਾਨ ਔਜਲਾ ਨੇ ਕਿਹਾ ਕਿ ਆਜ ਕਾ ਯੁਗ ਡਿਜੀਟਲ ਮੀਡੀਆ ਕਾ ਹੈ, ਕੋਈ ਵੀ ਉਮੀਦਵਾਰ ਕਿਸੀ ਵੀ ਵੋਟਰ ਕੇ ਸਾਥ ਝੂਠ ਨਹੀਂ ਬੋਲ ਸਕਤਾ, ਹਰ ਚੀਜ਼ ਮੋਬਾਈਲ ਫੋਨ ਪਰ ਸਪਸ਼ਟ ਕਰ ਦੀ ਜਾਤੀ ਹੈ। ਉਨ੍ਹਾਂ ਕਿਹਾ ਕਿ ਭਾਜਪਾ ਉਮੀਦਵਾਰ ਲੋਕੋ ਕੋ ਅੰਮ੍ਰਿਤਸਰ ਕੀ ਨੁਹਾਰ ਬਦਲਨੇ ਕੇ ਸਪਨੇ ਬੇਚ ਰਹੇ ਹੈ। ਵੀ ਉਹਨਾਂ ਨੇ ਕਿਹਾ ਕਿ ਅਬ ਉਨ੍ਹੇ ਅੰਮ੍ਰਿਤਸਰ ਕੀ ਯਾਦ ਆਈ ਹੈ, ਵੇ ਇਤਨਾ ਸਮੇਂ ਕਹਾਂ ਥੇ। ਤੋ ਵਹੀਂ ਉਹਨਾਂ ਨੇ ਕਿਹਾ ਕਿ ਵੇ ਇਤਨੀ ਦੇਰ ਪ੍ਰਧਾਨ ਮੰਤਰੀ ਕੇ ਸਾਥ ਰਹੇ, ਤੋ ਫਿਰ ਤਰਨਜੀਤ ਸਿੰਘ ਸੰਧੂ ਨੇ ਕਿਸੀ ਬੜੀ ਕੰਪਨੀ ਜਾਂ ਪ੍ਰਧਾਨ ਮੰਤਰੀ ਸੇ ਸੰਪਰਕ ਕਰ ਆਪਣੇ ਸ਼ਹਿਰ ਮੇਂ ਕੋਈ ਵਿਕਾਸ ਕਾਰਯ ਕਿਉਂ ਨਹੀਂ ਕਰ ਪਾਏ? ਇਸ ਮੌਕੇ ਪਰ ਪੂਰਵ ਵਿਧਾਇਕ ਹਰਪ੍ਰਤਾਪ ਸਿੰਘ ਅਛੁਨਾਲਾ ਨੇ ਕਿਹਾ ਕਿ ਲੋਕੋ ਕੋ ਅਬ ਸਮਝ ਆ ਗਈ ਹੈ ਕਿ ਉਨਕੇ ਦੁਆਰਾ ਪਹਿਲੇ ਜੋ ਗਲਤੀ ਕੀ ਗਈ, ਅਬ ਉਸੇ ਸੁਧਾਰ ਕਰ ਵੇ ਕਾਂਗਰਸ ਪਾਰਟੀ ਪਰ ਆਪਣਾ ਵਿਸ਼ਵਾਸ ਜਤਾਏਗੀ ਔਰ ਗੁਰਜੀਤ ਸਿੰਘ ਔਜਲਾ ਕੋ ਭਾਰੀ ਬਹੁਮਤ ਸੇ ਜਿਤਾਏਗੀ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਅੱਜ ਨਾਲੇ ਦੇ ਵੱਖ ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸਰਦਾਰ ਹਰਪ੍ਰਤਾਪ ਸਿੰਘ ਜੀ ਨਾਲਾ ਜੋ ਸਾਬਕਾ MLA ਨੇ ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਜਗਦੇਵ ਕਲਾ ਸੀ, ਹੁਣ ਗੱਗੋਮਾਲ ਹੈ, ਜਗਦੇਵ ਖੁਰਦ ਸੋਰੀ, ਹੁਣ ਅਸੀਂ ਗੱਗੋਮਾਲ ਹੈ, ਫਿਰ ਪੱਛੀ ਹੈ, ਫਿਰ ਸਾਡੀ ਸੈਂਸਰੀ ਹੈ। ਚਾਰ ਰੈਲੀਆਂ ਅੱਜ ਅਸੀਂ ਇੱਥੇ ਬਣਾਈ ਔਰਗਨਾਈਜ਼ ਕੀਤੀਆਂ ਸੀ। ਉਹਦੇ 'ਚ ਅਸੀਂ ਆਪਣੇ ਚੋਣ ਪ੍ਰਚਾਰ ਲਈ ਇੱਥੇ ਆਏ, ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ। ਔਰ ਅਜਨਾਲੇ ਹਲਕੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ, ਕਿਉਂਕਿ ਮੈਂ ਅਤੇ ਅਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ। ਅਸੀਂ ਪੌਣੇ 300 ਕਰੋੜ ਦੀ ਜਿਹੜੀ 4 ਲੇਨ ਇਸ ਵੇਲੇ ਰਮਦਾਸ ਤੱਕ ਆ ਰਹੀ ਹੈ, ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਹੈ, ਤੂੰ ਆਪਣੇ ਕੰਮ ਕਰ ਲਏ, ਕਿਉਂਕਿ ਉਸ 4 ਲੇਨ ਦਾ ਜਿਹੜਾ ਇਨਫਰਾਸਟ੍ਰਕਚਰ ਅੰਮ੍ਰਿਤਸਰ 'ਚ ਬਣਿਆ, ਜਿਹੜੀ ਬਾਰਡਰ 'ਤੇ ਜ਼ਮੀਨ 10 ਲੱਖ ਰੁਪਏ ਕਿੱਲਾ ਸੀ, 15 ਸੀ, ਅੱਜ 25 ਤੋਂ 30 ਲੱਖ ਰੁਪਏ ਕਿੱਲਾ ਹੋ ਗਈ ਹੈ। ਜਿਹੜਾ ਕਿਸੇ ਦਾ ਮਰਲੇ ਦਾ ਘਰ 60,000 ਦਾ, ਲੱਖ ਦਾ ਸੀ, ਅੱਜ 2 ਲੱਖ ਦਾ ਹੋ ਗਿਆ। ਹਰ ਇੱਕ ਸੀਸਾਂ ਦੇ ਰਹੇ, ਜਿਹੜੀ ਜਾਇਦਾਦ ਤਾਂ ਇਹੋ ਹੀ ਹੁੰਦੀ ਹੈ, ਕਿਹਦੀ ਜਾਇਦਾਦ ਮਹਿੰਗੀ ਹੋ ਜੇ ਉਹਦੇ ਤੋਂ ਵੱਡੀ ਖੁਸ਼ੀ ਦੀ ਕਿਹੜੀ ਗੱਲ ਹੈ। ਹਰ ਕੋਈ ਅੱਜ ਸੀਸਾਂ ਦੇ ਰਿਹਾ ਇਸ ਹਲਕੇ ਦੇ ਵਿੱਚ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਜਿੱਥੇ ਅਸੀਂ ਸਰਾਹ 'ਤੇ ਜਾਂਦੇ ਹਰ ਸਾਲ ਹੀ ਆਈਦਾ, ਉੱਥੇ ਤਕਰੀਬਨ ਹਰ ਜਗ੍ਹਾ 'ਤੇ ਜਿੱਥੇ ਲੰਗਰ ਲੱਗਦੇ ਆ ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਆ।
ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ। ਸੋ ਉਹ ਵੀ ਬਾਬਾ ਬੁੱਢਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ ਫਿਰ ਆਪਾਂ ਹੋਰ ਵੱਡੀ ਤਾਦਾਦ ਦੇ ਚੀਜ਼ ਬਣਾ ਕੇ ਦੇਣੇ ਆ। ਸੋ ਸਾਡਾ ਜਿਹੜਾ ਕੀਤੇ ਕੰਮ ਨੇ ਹਰ ਬੰਦੇ ਤੱਕ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ। ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੁੱਗੂਮਾਲ ਤੋਂ ਇੱਥੋਂ ਘੰਟੇ ਡੇਢ ਘੰਟਾ ਲੱਗਦਾ, ਸੜਕਾਂ ਟੁੱਟੀਆਂ, ਐਕਸੀਡੈਂਟ ਹੋ ਜਾਣੇ, ਬੜੇ ਬੜੇ ਨੁਕਸਾਨ ਹੋਏ ਲੋਕਾਂ ਦੇ, ਗੱਡੀਆਂ ਦੇ ਨੁਕਸਾਨ, ਮੋਟਰਸਾਈਕਲ ਦੇ ਨੁਕਸਾਨ। ਅੱਜ ਤੇਲ ਵੀ ਘੱਟ, ਸਮਾਂ ਵੀ ਘੱਟ, ਇਹ ਚੀਜ਼ ਦੀ ਜਿਹੜਾ ਅਸਰ ਆ ਅਜਨਾਲੇ ਹਲਕੇ 'ਤੇ ਬਹੁਤ ਜ਼ਿਆਦਾ ਆ। ਔਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਾਦਾਦ 'ਚ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਮੇਰਾ ਸਾਥ ਦੇਣਗੇ, ਮੈਨੂੰ ਆਸ ਹੈ ਅਜਨਾਲੇ ਹਲਕੇ 'ਤੇ। ਲਾਸਟ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ, ਪੂਰੇ ਜ਼ਿਲ੍ਹੇ ਨੂੰ ਫਿਰੇ ਹੋ ਤੁਸੀਂ, ਹੁਣ ਵੀ ਤੁਸੀਂ ਫਿਰ ਰਹੇ ਹੋ, ਪਹਿਲੀ ਇਲੈਕਸ਼ਨ 'ਚ ਹੋਣ ਦੀ ਕੰਪੇਨ ਦੇ ਵਿੱਚ ਕਿੰਨਾ ਕੁ ਫਰਕ ਮਹਿਸੂਸ ਹੋ ਰਿਹਾ? ਕਿਉਂਕਿ ਕਹਿ ਰਹੇ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੰਪੇਨ ਦਾ ਤੇ ਹੁਣ ਕੰਪੇਨ? ਬਹੁਤ ਬਹੁਤ ਫਰਕ ਹੈ। ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹੋ ਹੀ ਹੋਣਾ, ਹੁਣ ਲੋਕਾਂ ਕੋਲ ਜੱਜ ਘਰ ਆ, ਫੋਨ ਫੜਿਆ ਲੋਕਾਂ ਨੇ ਹਰੇਕ ਨੇ, ਅੱਜ ਟੈਲੀਫੋਨ 'ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਆ, ਸਾਰਾ ਕੁਝ ਪਤਾ ਲੱਗ ਜਾਂਦਾ। ਅੱਗੇ ਤਾਂ ਮੈਂ ਕਿਸੇ 'ਤੇ ਬਲੇਮ ਲਾ ਦਿੰਦਾ, ਕੋਈ ਮੇਰੇ 'ਤੇ ਲਾ ਦਿੰਦਾ ਸੀ, ਹੁਣ ਉਹ ਕੰਮ ਹੀ ਨਹੀਂ ਰਹਿ ਗਿਆ। ਹੁਣ ਤਾਂ ਗੂਗਲ 'ਤੇ ਸਰਚ ਕਰੋ ਔਜਲਾ ਕੀ ਹੈ, ਅਤੇ ਗੂਗਲ ਦੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ। ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਨੇ, ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਇਲੈਕਸ਼ਨ ਲੜਨੀ ਬਹੁਤ ਸੌਖੀ ਹੋ ਗਈ ਆ। ਹੁਣ ਲੋਕ ਝੰਡਾ ਕੋਈ ਅਤੇ ਡੰਡਾ ਕੋਈ ਕਰਨਾ ਜਾਣਦੇ ਆ, ਕਿਉਂਕਿ ਦਬਾਅ ਦੀ ਰਾਜਨੀਤੀ ਅਜਨਾਲੇ ਹਲਕੇ 'ਚ ਵੀ ਚੱਲ ਰਹੀ ਆ, ਲੋਕਾਂ 'ਤੇ ਦਬਾਅ ਪਾਇਆ ਜਾ ਰਿਹਾ, ਧੱਕੇ ਮਾਰੇ ਜਾ ਰਹੇ ਆ, ਤੂੰ ਉੱਥੇ ਕੋਈ ਵੋਟ ਲਾਇਆ, ਤੂੰ ਇੱਥੇ ਕੋਈ ਵੋਟ ਲਾਇਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ, ਇਹ ਅਧਿਕਾਰ ਨੇ ਸਾਡੇ, ਤੁਸੀਂ ਖੋ ਨਹੀਂ ਸਕਦੇ। ਇਹ ਦਬਾਅ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਅਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ। ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲ 'ਚ ਇੰਦੌਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ, ਇੰਦੌਰ ਵਰਗਾ ਮਾਡਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ, ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ। ਦੇਖੋ ਉਹ ਸੁਪਨੇ ਵੇਚ ਰਹੇ ਨੇ, ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ, ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ ਜਿਹੜੀ ਉਹ ਗੱਲਾਂ ਕਰ ਰਹੇ ਨੇ ਸਮਝਣ ਦੀਆਂ। ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਉਹਨਾਂ ਦਾ ਹਿੱਸਾ। ਉਹਨਾਂ ਦੀ ਸੋਚ ਸੀ ਕਿ ਸੈਕੂਲਰ ਰਹਿਣਾ ਅਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ। ਇਹਨਾਂ ਦੀ ਦੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ। ਇਹ ਜਾ ਕੇ ਉਹਨਾਂ ਨਾਲ ਬਹਿ ਗਏ ਆਪਣੇ ਦਾਦੇ ਨਾਲ ਪਿੱਟ ਕਰਕੇ, ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ। ਦਾਦਾ ਜੀ ਦੇਸ਼ ਆਜ਼ਾਦ ਕਰਵਾਉਣ ਦੀ ਲੜਾਈ ਲੜਦੇ ਸੀ, ਇਹ ਜਿਹੜੇ ਗੋਰਿਆਂ ਨਾਲ ਰਲੇ ਸੀ ਇਹ ਉਹਨਾਂ ਨਾਲ ਜਾ ਕੇ ਬਹਿ ਗਏ। ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਥੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ? ਇਹ ਲੋਕ ਸਮਝਦੇ ਆ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ, ਗੱਲਾਂ ਨਾਲ ਨਹੀਂ ਭਰਮਦੇ। ਲੋਕ ਵਹਿੰਦੇ ਆ ਹੋਰ ਚਲੋ ਪਿੱਛੇ ਆ ਜਾਓ, ਉਹ ਕਹਿੰਦੇ ਮੈਂ PM ਨਾਲ ਬਹੁਤ ਰਿਹਾ 10 ਸਾਲ, ਅਤੇ PM ਨਾਲ ਰਹਿ ਕੇ ਅੰਮ੍ਰਿਤਸਰ ਨੂੰ ਕੀ ਦਿੱਤਾ? ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ, ਤੁਸੀਂ ਕਹਿੰਦੇ CEO ਬੜੇ ਵਾਗ ਪਏ ਵੱਡੀਆਂ ਕੰਪਨੀਆਂ ਦੇ, ਅੰਮ੍ਰਿਤਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ? ਅਤੇ ਮੈਂ ਲੋਕਾਂ ਨੂੰ ਕਹਿ ਦਿਆਂ ਜਦੋਂ SSP ਲੱਥ ਜਾਂਦਾ ਨਾ ਉਹਦੇ ਤੋਂ, ਉਹਦੀ ਛਪਾਈ ਨਹੀਂ ਸੁਣਦਾ ਮੁੜ ਕੇ, ਅਤੇ ਹੁਣ ਤੁਸੀਂ ਸੰਧੂ ਸਾਹਿਬ ਉੱਤਰ ਚੁੱਕੇ ਜੇ ਅੰਬੈਸਡਰ ਦੇ ਉਹਦੇ ਤੋਂ। ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇਣਗੇ ਉਹ, ਜੇਕਰ ਅਸੀਂ 10,000 ਕਰੋੜ ਦਾ ਤਾਂ ਸਮਾਨ ਕੇ ਅੰਮ੍ਰਿਤਸਰ 'ਤੇ ਲੱਗ ਰਿਹਾ ਵਾ, ਉਹਨੂੰ ਕੋਈ ਫਿਕਰ ਨਾ ਕਰ, ਅੰਮ੍ਰਿਤਸਰ ਵਾਲਿਆਂ ਪ੍ਰਬੰਧ ਕਰ ਲੈਣਾ ਹੈ। ਅੰਮ੍ਰਿਤਸਰ ਕੋਈ ਕਮੀ ਨਹੀਂ ਕੰਮਾਂ ਦੀ, ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ, ਕਮੀ ਕੋਈ ਨਹੀਂ ਹੈ ਕਿ ਕੰਮਾਂ ਦੀ। ਅਸੀਂ ਆਪਣੀ ਇਲੈਕਸ਼ਨ ਕੰਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵ ਖੁਰਦ ਸੀ, ਦੂਸਰੀ ਗੱਗੂਮਾਲ ਹੋਈ ਹੈ, ਤੀਸਰੀ ਸਾਡੀ ਪੱਛੀ ਹੁਣ ਜਾ ਰਹੀ ਹੈ, ਚੌਥੀ ਅਸੀਂ ਸੈਂਸਰੀ ਕਲਾਂ ਕਰਨੀ ਹੈ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੋਂਸ ਹੈ
ਜਿਹੜਾ ਵੋਟਰ ਸਨਮਾਨ ਹੈ ਉਹਨਾਂ ਦਾ ਰਿਸਪੋਂਸ ਇੰਨਾ ਵਧੀਆ ਅਤੇ ਪੋਜ਼ਿਟਿਵ ਆਇਆ, ਉਸ ਗੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ। ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਹਾਂ, ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕੁ ਦੁਖੀ ਸੀ, ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਹੋਈਆਂ, ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ। ਔਰ ਰਿਪੋਰਟ ਕਾਰਡ ਉਹ ਜੇਬ 'ਚ ਲਈ ਫਿਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲੋਕ ਕਿਉਂ ਫਿਰ ਪਰੇਸ਼ਾਨ ਨੇ। ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ, ਨਾ ਤਾਂ ਉਹਨਾਂ ਨੂੰ ਕਣਕ ਮਿਲੀ ਹੈ, ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ, ਨਾ ਉਹਨਾਂ ਦੀ ਪੈਨਸ਼ਨ ਵਧੀ ਹੈ, ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ। ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ। ਅਤੇ ਕਿਸਾਨ ਵੀਰ MSP ਇਹ ਕਹਿੰਦੇ ਸੀ, ਮੈਨੂੰ ਯਾਦ ਹੈ ਵੀ ਜੇ ਤੁਹਾਡੇ ਕੋਲ MSP ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ, ਅਸੀਂ 5 ਮਿੰਟਾਂ ਹੀ ਗਰੰਟੀ ਕਰਦੇ ਹਾਂ ਵੀ ਅਸੀਂ MSP ਦੇ ਦਾਂਗੇ। ਅਤੇ ਹੁਣ ਤਾਂ ਤੁਹਾਨੂੰ 2 ਸਾਲ ਹੋ ਗਏ ਨੇ, ਤੁਸੀਂ ਕਿਉਂ ਨਹੀਂ MSP ਦਿੰਦੇ? ਮੈਂ ਬੇਨਤੀ ਇੱਕੋ ਹੀ ਕਰਨੀ ਹੈ ਵੀ ਇਹ ਜੋ ਕੁਛ ਬੋਲ ਕੇ ਗਏ ਨੇ, ਜਿਨ੍ਹਾਂ ਵਾਅਦਿਆਂ 'ਤੇ ਇਹਨਾਂ ਨੇ ਵੋਟਾਂ ਲਈਆਂ ਨੇ, ਉਹਨਾਂ ਤੋਂ ਫੇਲ ਹੋ ਚੁੱਕੇ ਨੇ। ਸਾਰਿਆਂ ਨੂੰ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ, ਲੋਅ ਐਂਡ ਆਰਡਰ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ। ਲੇਕਿਨ ਇਹਨਾਂ ਵੱਲ ਤਵੱਜੋ ਨਹੀਂ ਦੇਈ ਜਾ ਰਹੀ, ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਿਰਾਸ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ਼ ਹੈ। ਔਰ ਮੈਨੂੰ ਪੂਰਾ ਯਕੀਨ ਹੈ ਵੀ ਜਿੱਥੇ ਵੀ ਅਸੀਂ ਜਾ ਰਹੇ ਹਾਂ, ਰੈਲੀਆਂ ਕਰ ਰਹੇ ਹਾਂ, ਸਾਨੂੰ ਰਿਸਪੋਂਸ ਇਹੋ ਜਿਹਾ ਮਿਲ ਰਿਹਾ, ਅਸੀਂ ਜਿੱਤਾਂਗੇ। ਗੁਰਜੀਤ ਸਿੰਘ ਔਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ, ਸਾਨੂੰ ਪੂਰਾ ਯਕੀਨ ਹੈ। ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਆਫ ਇੰਡੀਆ ਕੀ ਔਰ ਸੇ ਅੰਮ੍ਰਿਤਸਰ ਮੇਂ ਪਿੰਗਲਵਾੜਾ ਸੰਸਥਾ ਕੋ ਇੱਕ ਐਂਬੂਲੈਂਸ ਦਾਨ ਸਵਰੂਪ ਭੇਂਟ ਕੀ ਗਈ। ਇਸ ਮੌਕੇ ਪਰ LIC ਕੇ ਜੋਨਲ ਮੈਨੇਜਰ ਦਿੱਲੀ ਸੇ ਵਿਸ਼ੇਸ਼ ਰੂਪ ਸੇ ਅੰਮ੍ਰਿਤਸਰ ਪਹੁੰਚੇ। ਇਸ ਮੌਕੇ ਪਰ ਪੱਤਰਕਾਰੋਂ ਸੇ ਬਾਤਚੀਤ ਕਰਤੇ ਹੋਏ LIC ਕੇ ਜੋਨਲ ਮੈਨੇਜਰ ਨੇ ਬਤਾਇਆ ਕਿ LIC ਕਾ ਇੱਕ ਗੋਲਡਨ ਜੁਬਲੀ ਫੰਡ ਹੋਤਾ ਹੈ, ਜਿਸ ਕੇ ਤਹਿਤ ਸਮਾਜ ਮੇਂ ਜੋ ਲੋਕ ਸਮਾਜ ਸੇਵਾ ਕੇ ਲੀਏ ਅੱਛੇ ਕਾਮ ਕਰ ਰਹੇ ਹੋਤੇ ਹੈ, ਯਾ ਫਿਰ ਕੋਈ ਸੋਸਾਇਟੀ ਸਮਾਜ ਭਲਾਈ ਕੇ ਕਾਮ ਕਰ ਰਹੀ ਹੋਤੀ ਹੈ, ਜੈਸੇ ਕਿ ਪਿੰਗਲਵਾੜਾ ਸੋਸਾਇਟੀ ਕਰ ਰਹੀ ਹੈ, ਉਸੀ ਕੋ ਧਿਆਨ ਮੇਂ ਰੱਖਤੇ ਹੋਏ LIC ਕੀ ਔਰ ਸੇ ਭੀ ਆਪਣੀ ਸੋਸ਼ਲ ਜ਼ਿੰਮੇਵਾਰੀ ਕੋ ਪੂਰਾ ਕਰਤੇ ਹੋਏ ਪਿੰਗਲਵਾੜਾ ਸੰਸਥਾ ਕੋ ਐਂਬੂਲੈਂਸ ਪ੍ਰਦਾਨ ਕੀ ਗਈ ਹੈ। ਇਸ ਮੌਕੇ ਪਰ ਉਨ੍ਹਾਂ ਨੇ ਪਿੰਗਲਵਾੜਾ ਸੰਸਥਾ ਕੇ ਮੁਖੀ ਡਾਕਟਰ ਇੰਦਰਜੀਤ ਕੌਰ ਦੁਆਰਾ ਕੀਏ ਜਾ ਰਹੇ ਕਾਰਿਓ ਕੀ ਪ੍ਰਸ਼ੰਸਾ ਭੀ ਕੀ। ਇਸ ਮੌਕੇ ਪਰ ਡਾਕਟਰ ਇੰਦਰਜੀਤ ਕੌਰ ਨੇ LIC ਦੁਆਰਾ ਉਨ੍ਹੇ ਦੀਏ ਸਹਿਯੋਗ ਪਰ ਉਨ੍ਹਾਂ ਦਾ ਆਭਾਰ ਭੀ ਵਿਅਕਤ ਕੀਆ। ਅੰਮ੍ਰਿਤਸਰ ਸੇ ਹਲਚਲ ਕੇ ਲੀਏ ਸੁਨੀਲ ਖੋਸਲਾ ਕੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ LIC ਦਾ ਇੱਕ ਗੋਲਡਨ ਜੁਬਲੀ ਫੰਡ ਹੁੰਦਾ, ਉਸ ਫੰਡ ਦੇ ਤਹਿਤ ਜਿਹੜੇ ਸਮਾਜ ਵਿੱਚ ਸਮਾਜ ਦੀ ਸੇਵਾ ਲਈ ਕੋਈ ਅੱਛਾ ਕੰਮ ਕੀਤਾ ਜਾ ਸਕਦਾ, ਜਿਹੜੀ ਸੁਸਾਇਟੀਜ਼ ਅੱਛਾ ਕੰਮ ਕਰ ਰਹੀਆਂ, ਪਿੰਗਲਵਾੜਾ ਸੁਸਾਇਟੀ ਕੀ ਕਰ ਰਹੀ ਹੈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਇਹ ਕਿਸੇ ਵੀ ਤਰ੍ਹਾਂ ਦੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ। ਅਤੇ ਅਸੀਂ ਸੁਸਾਇਟੀਜ਼ ਵਿੱਚ LIC ਆਪਣਾ ਵੀ ਯੋਗਦਾਨ ਪਾ ਸਕੇ, ਆਪਣੀ ਸੋਸ਼ਲ ਰਿਸਪੋਂਸੀਬਿਲਟੀ ਪੂਰੀ ਕਰ ਸਕੇ। ਅਤੇ ਇਸ ਗੋਲਡਨ ਜੁਬਲੀ ਫੰਡ ਦੇ ਤਹਿਤ LIC ਨੇ ਇਹ ਐਂਬੂਲੈਂਸ ਪਿੰਗਲਵਾੜਾ ਨੂੰ ਗਿਫਟ ਕੀਤੀ ਹੈ। ਪਿੰਗਲਵਾੜਾ ਸੁਸਾਇਟੀ ਫੇਮਸ ਹੈ, ਪੂਰੇ ਇੰਡੀਆ 'ਚ ਫੇਮਸ ਹੈ। ਸੋ ਇਸ ਤਰ੍ਹਾਂ ਦੀ ਸੁਸਾਇਟੀਜ਼ ਨੂੰ ਕੰਟਰੀਬਿਊਟ ਕਰਨਾ, ਇਹਨਾਂ ਦੀ ਹੈਲਪ ਕਰਨਾ, ਇਹ ਬਟ ਨੈਚੁਰਲ ਹੈ। ਆਈ ਥਿੰਕ ਕੋਈ ਵੀ ਅੱਛੀ ਰਿਸਪੋਂਸੀਬਲ ਸੰਸਥਾ, ਇਹ ਅਲੱਗ ਅਲੱਗ ਹੈ, ਪੂਰੇ ਇੰਡੀਆ ਪੈਨ ਇੰਡੀਆ ਹੈ, ਅਲੱਗ ਅਲੱਗ ਸੁਸਾਇਟੀਜ਼ ਅਕਰੋਸ ਦੀ ਕੰਟਰੀ ਹੈ। ਮੇਰੇ ਕੋਲ ਇਸ ਟਾਈਮ ਉਹ ਆਂਕੜੇ ਤਾਂ ਨਹੀਂ ਹੈ, ਬਟ ਯੈਸ, ਇਸ ਫੰਡ 'ਚੋਂ ਕਈ ਜਗ੍ਹਾ ਬਹੁਤ ਅੱਛੇ ਅੱਛੇ ਪ੍ਰੋਜੈਕਟਸ LIC ਨੇ ਸਪੋਂਸਰ ਕੀਤੇ। ਇਹ ਤਾਂ ਇਹਨਾਂ ਨੇ ਡਿਸਾਈਡ ਕਰਨਾ, ਮੈਂ ਕਹਿੰਦਾ ਮੇਨ ਕੰਮ ਇਹ ਹੈ, ਸਮਾਜ ਦਾ ਵੈਲਫੇਅਰ, ਸਮਾਜ ਦਾ ਭਲਾ। ਹੋਰ ਵੀ ਸਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬਸ ਸੇਵਾ ਕਰੋ, ਰੱਬ 'ਤੇ ਵਿਸ਼ਵਾਸ ਰੱਖੋ, ਐਂਡ ਆਪਣੇ ਕਰਮ ਅੱਛੀ ਤਰ੍ਹਾਂ ਕਰੋ। ਇਸ ਜਗ੍ਹਾ ਬੈਠ ਕੇ ਮੇਰੇ ਖਿਆਲ ਨਾਲ ਇਸ ਤੋਂ ਵੱਡਾ ਹੋਰ ਕੋਈ ਮੈਸੇਜ ਨਹੀਂ ਦਿੱਤਾ ਜਾ ਸਕਦਾ। ਮੈਂ ਬਹੁਤ ਐਕਚੁਅਲੀ ਇਸ ਟਾਈਮ ਮੈਂ ਬਹੁਤ ਇਮੋਸ਼ਨਲ ਹਾਂ। ਮੇਰੇ
ਮਤਲਬ ਨਾ ਇੱਕ ਜ਼ਿੰਦਗੀ ਦਾ ਇੱਕ ਜਦੋਂ ਤੋਂ ਵੱਡੇ ਪੱਲੇ ਇੱਕ ਇੱਛਾ ਸੀਗੀ ਵੀ ਇਸ ਤਰ੍ਹਾਂ ਦੀ ਸੁਸਾਇਟੀ ਜਿਹਦੇ ਭਗਤ ਪੂਰਨ ਸਿੰਘ ਹੋਣੀ ਜਦੋਂ ਉਹ ਸੀਗੇ ਦਰਬਾਰ ਸਾਹਿਬ ਦੇ ਬਾਹਰ ਉਹਨਾਂ ਨੂੰ ਦੇਖੀਦਾ ਸੀਗਾ। ਡਾਕਟਰ ਇੰਦਰਜੀਤ ਸਿੰਘ ਬਾਰੇ ਵੀ ਬਹੁਤ ਸੁਣਿਆ, ਅੱਜ ਮੈਂ ਡਾਕਟਰ ਇੰਦਰਜੀਤ ਸਿੰਘ ਦੇ ਨਾਲ ਬੈਠਾ, ਮੇਰੇ ਲਈ ਇਸ ਤੋਂ ਵੱਡੀ ਕੋਈ ਗੌਰਵ ਵਾਲੀ ਕੋਈ ਅਵਾਰਡ ਕੋਈ ਇਸ ਤੋਂ ਵੱਡਾ ਕੁਛ ਨਹੀਂ ਮੇਰੇ ਲਈ। ਮੇਰੇ ਤਾਂ ਬਹੁਤ ਅੱਜ ਭਾਗ ਖੁੱਲ੍ਹ ਗਏ, ਅਤੇ ਹੋਰ ਕੁਛ ਮੈਂ ਕਹਿ ਨਹੀਂ ਸਕਦਾ। ਥੈਂਕ ਯੂ ਲੈਸੀ ਦੇ ਗੋਲਡਨ ਜੁਬਲੀ 'ਤੇ ਮੈਂ ਲੈਸੀ ਦੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਇੱਥੇ ਕੰਮ ਕਰਦੇ ਆ ਉਹਨਾਂ ਨੂੰ ਵਧਾਈ ਦਿੰਦੀ ਹਾਂ। ਪਰ ਬੜੀ ਚੰਗੀ ਗੱਲ ਹੈ ਕਿ ਸਮਾਜ ਸੇਵਾ ਦਾ ਇਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ। ਪਰ ਮੈਨੂੰ ਅਜੇ ਵੀ ਲੱਗਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਹ ਨਹੀਂ ਪਤਾ ਵੀ ਪਿੰਗਲਾ ਸੰਸਥਾ 'ਚ ਕੀ ਕੰਮ ਹੋ ਰਿਹਾ। ਇੰਨਾ ਹੀ ਸਮਝਦੇ ਆ ਵੀ ਇੱਥੇ ਮਰੀਜ਼ਾਂ ਦੀ ਸੰਭਾਲ ਹੁੰਦੀ ਹੈ, ਪਰ ਇੱਥੇ ਇਕੱਲੇ ਮਰੀਜ਼ਾਂ ਦੀ ਸੰਭਾਲ ਨਹੀਂ ਹੁੰਦੀ। ਇੱਥੇ ਰਿਹੈਬਲੀਟੇਸ਼ਨ ਦਾ ਬਹੁਤ ਵੱਡਾ ਕੰਮ ਹੋ ਰਿਹਾ ਪਿੰਗਲਾ ਸੰਸਥਾ ਦੇ ਵਿੱਚ। ਇੱਥੇ ਐਜੂਕੇਸ਼ਨ 'ਤੇ ਕੰਮ ਹੋ ਰਿਹਾ, ਇਨਵਾਇਰਮੈਂਟ 'ਤੇ ਕੰਮ ਹੋ ਰਿਹਾ, ਅਤੇ ਸਭ ਤੋਂ ਵੱਡੀ ਗੱਲ ਜ਼ੀਰੋ ਬਜਟ ਨੈਚੁਰਲ ਫਾਰਮਿੰਗ ਦੀ ਗੱਲ ਕਰ ਰਹੇ ਹਾਂ ਪਿੰਗਲਾ ਸੰਸਥਾ, ਜਦੋਂ ਕਿ ਬਹੁਤ ਸਾਰੇ ਲੋਕ ਜਿਹੜੇ ਹੈ ਵਾਟਰ ਪੋਲਿਊਸ਼ਨ ਨਾਲ ਅਤੇ ਹੋਰ ਪੋਲਿਊਸ਼ਨ ਦੇ ਨਾਲ ਕੈਂਸਰ ਨਾਲ ਸਫ਼ਰ ਕਰ ਰਹੇ ਆ। ਪੈਸਟੀਸਾਈਡਸ ਵਾਲੀ ਜਿਹੜੀ ਖੁਰਾਕ ਖਾ ਰਹੇ ਆ ਸਾਰੇ ਜਣੇ, ਉਹਨਾਂ ਨਾਲ ਕੈਂਸਰ ਬਹੁਤ ਫੈਲ ਰਿਹਾ, ਮੰਦਬੁੱਧੀ ਬੱਚੇ ਬਹੁਤ ਪੈਦਾ ਹੋ ਰਹੇ ਨੇ। ਸਾਨੂੰ ਇਹ ਖਿਆਲ ਉਦੋਂ ਆਇਆ ਜਦੋਂ ਸਾਡੇ ਪਿੰਗਲਾ ਸੰਸਥਾ ਵਿੱਚ ਮੰਦਬੁੱਧੀ ਬੱਚਿਆਂ ਦੀ ਗਿਣਤੀ ਬਹੁਤ ਵੱਧ ਗਈ ਹੈ। ਲੋਕ ਆਪਣੇ ਬੱਚਿਆਂ ਨੂੰ ਪਿਆਰ ਵੀ ਘੱਟ ਗਿਆ ਸੰਸਾਰ ਦੇ ਵਿੱਚ, ਆਪਣੇ ਬੱਚਿਆਂ ਨੂੰ ਇਹੋ ਜਿਹੇ ਬੱਚਿਆਂ ਨੂੰ ਦਰਬਾਰ ਸਾਹਿਬ ਪਰਿਕਰਮਾ ਸੁੱਟ ਜਾਂਦੇ, ਕੋਈ ਪਿੰਗਲਵਾੜ ਦੇ ਬਾਹਰ ਹੀ ਸੁੱਟ ਜਾਂਦੇ ਆ। ਤਾਂ ਇਹ ਜ਼ਰੂਰੀ ਹੈ ਕਿ ਜਿਹੜੀ ਸੇਵਾ ਦੀ ਜਿਹੜੀ ਗੱਲ ਹੈ, ਜਿਹੜੀ ਪਿਆਰ ਦੀ ਗੱਲ ਹੈ, ਉਹ ਫੈਲਣੀ ਚਾਹੀਦੀ ਹੈ। ਹੁਣ ਸਾਡੇ ਤਾਂ ਪਿੰਗਲਾ ਸੰਸਥਾ ਨੇ ਆਰਟੀਫਿਸ਼ਲ ਲਿੰਬਸ ਵੀ ਲਾਏ ਜਾਂਦੇ ਆ ਜਿਨ੍ਹਾਂ ਦੇ ਕੱਟੇ ਹੁੰਦੇ ਆ ਲੱਤਾਂ ਬਾਹਾਂ। ਤੁਹਾਡੀ ਫੋਰ ਯੋਰ ਨੌਲੇਜ ਕਿ ਅਸੀਂ ਫ੍ਰੀ ਲਗਾਉਂਦੇ ਹਾਂ, ਕੋਈ ਪੈਸਾ ਨਹੀਂ। ਪਰ ਮੈਂ ਅੱਜ ਕੱਲ੍ਹ ਇੱਕ ਇਗਜ਼ਾਮਪਲ ਸੈੱਟ ਕੀਤੀ, ਪਿੰਗਲਵਾੜੇ ਨੇ ਇੱਕ ਇਗਜ਼ਾਮਪਲ ਸੈੱਟ ਕਰਤੀ ਹੈ ਸਾਡੀ ਸੰਸਥਾ ਨੇ। ਦਿੱਲੀ ਮਾਡਲ, ਦਿੱਲੀ ਮਾਡਲ ਸਾਰੇ ਗੱਲ ਕਰਦੇ ਆ, ਪਰ ਦਿੱਲੀ ਮਾਡਲ ਦੇ ਪੱਖ ਪੱਲੇ ਨਹੀਂ ਹੈਗਾ। ਉਹ ਗੱਲਾਂ ਬਹੁਤੀਆਂ ਕਰਦੇ, ਕੰਮ ਘੱਟ ਕਰਦੇ ਆ, ਪਰ ਪਿੰਗਲਵਾੜ ਸੰਸਥਾ ਗੱਲਾਂ ਘੱਟ ਕਰਦਾ, ਕੰਮ ਜ਼ਿਆਦਾ ਕਰਦਾ। ਜਿਹੜਾ ਮਾਡਲ ਆ ਸਰਕਾਰ ਕੋਲ, ਉਹ ਇਹ ਹੈ ਵੀ ਉਹਨਾਂ ਕੋਲ ਵੀ ਪੈਸੇ ਜਿਹੜੇ ਨੇ ਲੋਕਾਂ ਦੇ ਆਉਂਦੇ ਆ, ਉਹ ਟੈਕਸ ਦੇ ਰੂਪ 'ਚ ਆਉਂਦੇ ਆ, ਸਾਡੇ ਕੋਲ ਡੋਨੇਸ਼ਨ ਦੇ ਰੂਪ 'ਚ ਆਉਂਦੇ ਆ। ਪਰ ਪਿੰਗਲਵਾੜ ਸੰਸਥਾ ਕਿਤਾਬਾਂ ਵੀ ਫ੍ਰੀ ਵੰਡਦੀ ਹੈ, ਸਕੂਲ ਵੀ ਫ੍ਰੀ ਨੇ, ਕੋਈ ਪੈਸਾ ਨਹੀਂ ਲੱਗਦਾ, ਲੱਤਾਂ ਬਾਹਾਂ ਵੀ ਫ੍ਰੀ ਲੱਗਦੀਆਂ ਨੇ, ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਫ੍ਰੀ, ਸਕੂਲ ਵੀ ਫ੍ਰੀ ਨੇ, ਡੈਫ ਬੱਚਿਆਂ ਦਾ ਸਕੂਲ ਫ੍ਰੀ ਹੈ। ਔਰ ਇਸ ਲੈਵਲ ਦਾ ਬੱਚਿਆਂ ਦਾ, ਡੈਫ ਬੱਚਿਆਂ ਦਾ ਸਕੂਲ ਹੈ ਕਿ ਸਾਡੇ ਕੋਲ ਚੇਨਈ ਤੋਂ ਦਿੱਲੀ ਤੋਂ ਬੱਚੇ ਇੰਟਰਨਸ਼ਿਪ ਕਰਨ ਭੇਜਦੇ ਆ ਰੈਪੂਟੇਸ਼ਨ ਕੌਂਸਲ ਆਫ ਇੰਡੀਆ ਵਾਲੇ। ਫਿਰ ਸਪਾਈਨਲ ਕੋਰਡ ਇੰਜਰੀ ਦੇ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਰੈਬਿਲੀਟੇਟ ਕਰੀਦਾ। ਤਾਂ ਜਿਹੜਾ ਇਲਾਜ ਪਿੰਗਲਾ ਸੰਸਥਾ ਵਿੱਚ ਲਵਾਰਸ ਲੋਕਾਂ ਦਾ ਹੋ ਰਿਹਾ, ਇੰਨਾ ਘਰ 'ਚ ਵੀ ਨਹੀਂ ਹੁੰਦਾ। ਡਾਇਬਟਿਕ ਪੇਸ਼ੈਂਟਸ ਦਾ ਵੱਖਰਾ, ਕੋਈ ਐਮੀਪਲੀਜੀਆ ਵਾਲੇ ਉਹਨਾਂ ਨੂੰ, ਫਿਜ਼ੀਓਥਰੈਪੀ ਸੈਂਟਰ ਸਾਡੇ ਕੋਲ। ਇਸ ਤਰ੍ਹਾਂ ਜਿੰਨਾ ਵੀ ਕਿਸੇ ਦਾ ਵਧੀਆ ਤੋਂ ਵਧੀਆ ਇਲਾਜ ਹੋ ਸਕਦਾ। ਫਿਰ ਬੱਚੇ ਸਾਡੇ ਕੋਲ, ਪਹਿਲਾਂ ਨੋਰਮਲ ਬੱਚੇ ਬਹੁਤ ਸੀਗੇ, ਤੁਹਾਡੇ ਸਾਹਮਣੇ ਵੀ ਨੇ ਦੋ ਬੱਚੇ, ਇੱਕ ਵੱਡਾ ਅਤੇ ਇੱਕ ਛੋਟਾ ਹੈਗਾ ਜਿਹੜਾ ਹੁਣ ਮਲਟੀਮੀਡੀਆ ਦਾ ਕੰਮ ਕਰ ਰਹੇ ਨੇ। ਇਹ ਸਾਡਾ ਬੱਚਾ ਬਬਲੂ ਇੱਥੇ ਕੰਮ ਕਰ ਰਿਹਾ ਦਰਬਾਰ ਸਾਹਿਬ ਅਤੇ ਨਾਲ ਐੱਲ ਆਈ ਸੀ ਦਾ ਐਡੀਸ਼ਨਲ ਕੰਮ ਕਰਦਾ। ਤਾਂ ਸਾਡੇ ਬੱਚੇ ਜਿਹੜੇ ਨੇ ਪੋਸਟ ਗ੍ਰੈਜੂਏਸ਼ਨ ਤੱਕ ਪੜ੍ਹ ਵੀ ਗਏ ਨੇ, ਬੜੀਆਂ ਬੜੀਆਂ ਅੱਛੀਆਂ ਨੌਕਰੀਆਂ 'ਤੇ। ਕਈ ਡੈਫ ਬੱਚੇ ਸਾਡੇ ਸਕੂਲ ਤੋਂ ਪੜ੍ਹ ਕੇ ਉਹ ਵੀ ਨੌਕਰੀਆਂ 'ਚ ਲੱਗੇ। ਇਸ ਤਰ੍ਹਾਂ ਜਿਹੜੇ ਸਪਾਈਨਲ ਕੋਰਡ ਇੰਜਰੀ ਵਾਲੇ ਨੇ ਉਹਨਾਂ ਨੂੰ ਰੈਬਲੇਟ ਕਰੀਦਾ, ਅਸੀਂ ਫਿਰ ਉਹਨਾਂ ਨੂੰ ਰੈਬਲੇਟ ਕਰਨ ਵਾਸਤੇ ਪਿੰਗਲਾ ਸੰਸਥਾ ਵਿੱਚ ਅਸੀਂ ਬੇਕਰੀ ਲਗਾਈ, ਤਾਂ ਕਿ ਜਿਹੜੇ ਬਾਹਰੋਂ ਦੋ ਚਾਰ ਬੰਦੇ ਦਾਖਲ ਕਰੀਦੇ ਆ ਉਹਨਾਂ ਨੂੰ ਟ੍ਰੇਨ ਕਰੀਦੇ ਸਪਾਈਨਲ ਕੋਰਡ ਇੰਜਰੀ ਵਾਲਿਆਂ ਨੂੰ, ਅਤੇ ਉਹਨਾਂ ਨੂੰ ਨਾਲ ਬੇਕਰੀ ਦਾ ਕੰਮ ਸਿਖਾਈਦਾ, ਤਾਂ ਕਿ ਘਰ ਜਾ ਕੇ ਆਪਣਾ ਆਪਣੇ ਜੋਗੇ ਹੋ ਜਾਣ।
ਇਹ ਮੈਂ ਤਾਂ ਸਾਰੀਆਂ ਗੱਲਾਂ ਦੱਸ ਰਹੀ ਹਾਂ ਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਪਿੰਗਲਾ ਸੰਸਥਾ ਕੀ ਕੰਮ ਕਰ ਰਿਹਾ। ਇੱਕ ਸਿਰਫ ਇੰਨਾ ਮਰੀਜ਼ ਹੀ ਸਾਹਮਣੇ ਸਾਡਾ ਕੰਮ ਨਹੀਂ ਹੈਗਾ, ਵਾਤਾਵਰਨ ਦਾ ਭਗਤ ਜੀ ਸਤਾਈ ਤੋਂ ਕੰਮ ਕਰ ਰਿਹਾ, ਪਾਣੀ 'ਤੇ ਕੰਮ ਕਰ ਰਹੇ, ਹਵਾ ਖਰਾਬ ਹੋ ਰਹੀ ਉਹਦੇ 'ਤੇ ਕੰਮ ਕਰ ਰਹੇ। ਤੋ ਇਹ ਪਿੰਗਲਾ ਸੰਸਥਾ ਇਸ ਜਨਰੇਸ਼ਨ ਲਈ ਨਹੀਂ, ਕਮਿੰਗ ਜਨਰੇਸ਼ਨ ਲਈ ਵੀ ਪੂਰੀ ਚਿੰਤਾ ਤੋਰ ਹੈ ਵੀ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਨਾ ਉਹਨਾਂ ਕੋਲ ਸਾਫ਼ ਹਵਾ, ਨਾ ਉਹਨਾਂ ਨੂੰ ਸਾਫ਼ ਪਾਣੀ, ਨਾ ਉਹਨਾਂ ਕੋਲ ਸਾਫ਼ ਧਰਤੀ। ਧਰਤੀ ਅਸੀਂ ਪੈਸਟੀਸਾਈਡ ਪਾ ਕੇ ਖਰਾਬ ਕਰਤੀ, ਪਾਣੀ ਅਸੀਂ ਰਹਿਣ ਹੀ ਨਹੀਂ ਦਿੱਤਾ ਕੋਈ ਪੀਣ ਵਾਸਤੇ। ਜਿਹੜਾ ਗਰਾਊਂਡ ਵਾਟਰ ਹੈ ਉਹ ਥਾਂ ਥਾਂ ਫੈਕਟਰੀਆਂ ਵਾਲਿਆਂ ਨੇ ਪਾਣੀ ਜਿਹੜਾ ਧਰਤੀ 'ਚ ਪਾਇਆ ਹੋਇਆ, ਹੁਣ ਗਰਾਊਂਡ ਵਾਟਰ ਵੀ ਨਹੀਂ ਸਾਡੇ ਕੋਲ ਰਹਿਣਾ, ਤਾਂ ਫਿਰ ਰਹਿਣਾ ਕੀ ਹੈ? ਦਰਿਆ ਪਹਿਲਾਂ ਹੀ ਖਤਮ। ਅਤੇ ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਸਾਰੇ ਪੜ੍ਹੇ ਲਿਖੇ ਬੈਠੇ ਹੋ, ਸਾਰਿਆਂ ਨੂੰ ਤਹੀਆ ਕਰ ਲੈਣਾ ਚਾਹੀਦਾ ਕਿ ਅਸੀਂ ਜਿੱਥੇ ਵੀ ਪਾਣੀ ਕੋਈ ਗੰਦਾ ਕਰ ਰਿਹਾ, ਚਾਹੇ ਉਹ ਦਰਿਆ ਦਾ ਕਰ ਰਿਹਾ, ਚਾਹੇ ਗਰਾਊਂਡ ਵਾਟਰ ਕਰ ਰਿਹਾ, ਸਾਨੂੰ ਉਹਦੇ ਲਈ ਪ੍ਰੋਟੈਸਟ ਕਰਨਾ ਚਾਹੀਦਾ। ਅਤੇ ਸਰਕਾਰਾਂ ਨੂੰ ਕਹਿਣਾ ਚਾਹੀਦਾ ਵੀ ਤੁਸੀਂ ਆਪਣੀ ਜਿਹੜੀ ਹੈ ਤਾਣ ਲਾ ਦਿਓ, ਤਾਂ ਕਿ ਸਾਨੂੰ ਘੱਟੋ ਘੱਟ ਸਾਫ਼ ਹਵਾ, ਪਾਣੀ, ਧਰਤੀ ਜੋ ਕੁਦਰਤ ਨੇ ਦਿੱਤਾ ਉਹ ਤਾਂ ਸਾਨੂੰ ਮਿਲੇ। ਅਤੇ ਕਮਿੰਗ ਜਨਰੇਸ਼ਨ ਦਾ ਵੀ ਫਿਕਰ ਕਰਨਾ ਤੁਸੀਂ ਬੱਚਿਆਂ ਵਾਲਿਓ ਸਾਰੇ। ਆਮ ਤੌਰ 'ਤੇ ਮੇਰੀ ਭਗਤ ਜੀ ਨਾਲ ਇਹ ਗੱਲ ਹੁੰਦੀ ਸੀ ਕਿ ਜਿਹੜੇ ਬੱਚਿਆਂ ਵਾਲੇ ਨੇ ਉਹਨਾਂ ਨੂੰ ਬੱਚਿਆਂ ਦਾ ਕੋਈ ਫਿਕਰ ਨਹੀਂ, ਅਤੇ ਭਗਤ ਜੀ ਜਿਹਦਾ ਕੋਈ ਬੱਚਾ ਨਹੀਂ ਪੈਦਾ ਕੀਤਾ ਉਹਨੂੰ ਸਾਰੀ ਦੁਨੀਆ ਤੋਂ, ਸਾਰੀ ਦੁਨੀਆ ਦੇ ਬੱਚਿਆਂ ਦਾ ਫਿਕਰ ਹੈ। ਤੋ ਇਸ ਕਰਕੇ ਸਾਡਾ ਜਿਹੜਾ ਸਾਡੇ ਜਿਹੜੇ ਸੰਸਕਾਰ ਨੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਮਿਲਾਵਟ ਕਰਨ ਲੱਗਿਆਂ ਵੀ ਸ਼ਰਮ ਆਉਣੀ ਚਾਹੀਦੀ ਹੈ, ਸਾਨੂੰ ਕਿਸੇ ਗਰੀਬ ਨੂੰ ਤੰਗ ਕਰਨ ਲੱਗਿਆਂ ਵੀ ਸ਼ਰਮ ਆਉਣੀ ਚਾਹੀਦੀ ਹੈ। ਸਾਨੂੰ ਆਪਣੇ ਦੇਸ਼ ਵਿੱਚ ਘੱਟੋ ਘੱਟ ਸਾਡਾ VIP ਕਲਚਰ ਖਤਮ ਹੋਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਦਿਮਾਗਾਂ ਵਿੱਚ ਅਜੇ ਵੀ ਅਸੀਂ ਇੰਨੇ ਦੇਰ ਗੁਲਾਮ ਰਹੇ ਹਾਂ ਨਾ, ਗੁਲਾਮੀ ਨਿਕਲੀ ਨਹੀਂ ਹੈ ਸਾਡੇ ਦੇਸ਼ ਵਿੱਚੋਂ। ਮੈਂ ਜੋ ਅਨੁਭਵ ਕਰਦੀ ਹਾਂ ਰੋਜ਼ ਦੇਖਦੀ ਹੈ, ਅੱਗੇ ਤਾਂ ਲੋਕ ਲੀਡਰਾਂ ਪਿੱਛੇ ਫਿਰਦੇ ਸੀ, ਹੁਣ ਤਾਂ ਲੀਡਰਾਂ ਦੀ ਐਡੀ ਮਤਲਬ ਬਦਨਾਮੀ ਹੋ ਗਈ, ਉਹਨਾਂ ਪਿੱਛੇ ਘੱਟ ਫਿਰਦੇ ਆ। ਤੋ ਇਸ ਕਰਕੇ ਜਿਹੜਾ VIP ਕਲਚਰ ਸਾਨੂੰ ਆਪਣੇ ਦੇਸ਼ ਵਿੱਚ ਸਭ ਦੀ ਇੱਜ਼ਤ ਕਰੋ, ਪਰ ਸਾਨੂੰ VIP ਕਲਚਰ ਨਹੀਂ ਹੋਣਾ ਚਾਹੀਦਾ। ਸਾਡੇ ਦਿਮਾਗ ਆਜ਼ਾਦ ਹੋ ਜਾਣੇ ਚਾਹੀਦੇ, ਆਜ਼ਾਦੀ ਸਾਨੂੰ ਮਿਲਿਆ 76 ਸਾਲ ਹੋ ਗਿਆ। ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਭਗਤ ਪੂਰਨ ਸਿੰਘ ਜੀ ਦੇ ਜੋ ਸੁਨੇਹੇ ਨੇ ਉਹ ਹੀ ਮੈਂ ਦੇ ਰਹੀ ਹਾਂ, ਮੇਰੇ ਕੋਲ ਕੁਛ ਨਹੀਂ ਹੈਗਾ। ਜੋ ਉਹਨਾਂ ਨੇ ਮੈਨੂੰ ਸਮਝਾਇਆ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਅਰੇ ਜ਼ਰੂਰੀ ਹੈ ਦੇਸ਼ ਨੂੰ ਬਚਾਉਣ ਵਾਸਤੇ, ਦੁਨੀਆ ਨੂੰ ਬਚਾਉਣ ਵਾਸਤੇ ਕਿ ਅਸੀਂ ਸਾਰੇ ਜਿਹੜੇ ਨੇ ਆਪਣੇ ਆਪਣਾ ਫਰਜ਼ ਪਛਾਣੀਏ ਅਤੇ ਦੇਸ਼ ਅਤੇ ਕੌਮ ਦੀ ਸੇਵਾ ਕਰੀਏ। ਜਿਹੜੇ ਆਪਣੇ ਉੱਤੋਂ ਕਮਜ਼ੋਰ ਨੇ ਉਹ ਜੋ ਨਾਨਕ ਸਾਡਾ ਇਨਸਿਗਨੀ ਹੈ ਜੀ, ਜਿੱਥੇ ਨੀਚ ਸੰਭਾਲੀਏ ਜਿੱਥੇ ਨਗਰ ਤੇਰੀ ਬਖਸ਼ਿਸ਼, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿੰਨ ਕੇ ਸੰਗ ਸਾਥ, ਵੱਡਿਆ ਸਿਉਂ ਕੈ ਰੀਸ, ਜਿੱਥੇ ਨੀਚ ਸੰਭਾਲੀਏ ਜਿੱਥੇ ਨਗਰ ਤੇਰੀ ਬਖਸ਼ਿਸ਼। ਉਹਦੀ ਮਿਹਰ ਹੋਏਗੀ ਜੇ ਅਸੀਂ ਆਪਣਾ ਸੱਚਾ ਸੁੱਚਾ ਜੀਵਨ ਬਤੀਤ ਕਰਾਂਗੇ, ਆਪਣੇ ਤੋਂ ਕਮਜ਼ੋਰ ਦਾ ਭਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अमृतसर में बढ़ती गर्मी को देखते हुए नयन ग्लोबल फाउंडेशन की ओर से एक विशेष प्रयास करते हुए शहर में पशु पक्षियों के लिए पीने के पानी का प्रबंध करने के लिए इस फाउंडेशन के नौजवानों की ओर से मिट्टी के बर्तन लोगों को बांटने की शुरुआत की गई, ताकि बढ़ती गर्मी में पशु पक्षियों के लिए इन मिट्टी के बर्तनों में पानी रखा जाए, जिससे पशु पक्षी आते जाते इन बर्तनों से पानी पी सके। इस अवसर पर नौजवानों ने बातचीत करते हुए बताया कि गर्मी लगातार बढ़ती जा रही है, जिस कारण बेजुबान पशु पक्षियों को ध्यान में रखते हुए मिट्टी के बर्तन बांटने की शुरुआत की गई है, ताकि लोग इन बर्तनों में पानी भरकर पशु पक्षियों के लिए रख सके। वही उन्होंने बताया कि वे पिछले 10 वर्षों से ये कार्य करते आ रहे हैं
और इस बार 10,000 मिट्टी के बर्तन बांटने की शुरुआत की गई है। तो वहीं उन्होंने लोगों से अपील की कि बढ़ती गर्मी को देखते हुए आसपास के पशु पक्षियों का ध्यान रखते हुए उनके लिए पीने के पानी का प्रबंध किया जाए ताकि वे गर्मी से बच सके। अमृतसर से हलचल के लिए सुनील खोसरा की रिपोर्ट। मेरा नाम कैलाश है तो मैं नेहन ग्लोबल फाउंडेशन का टीम मैंबर है। तो सब तो पहला तो मैं तुम दसागे कि जिस तरह की गर्मी बढ़ गई है गले इंसानों के सुकने शुरू हो गए हैं तो पंछियों भी प्यास लगती है। पहले छप्पड़ होंगे सी तलाह होंगे सी जिते पानी पी लेंगे सी अज ये सब चीज़ इंसानों ने खत्म कर दी। इस करके इंसानों की ही ड्यूटी है उन्होंने प्यास बुझाई। तो अच्छ सा NGO वालों छोटा जहा उपरला किया गया जिते मिट्टी के कसोरे फ्री वंडे जा रहे हैं इन्हें पानी भर के तुसी अपनी छत ते रखो ताकि पंछियों की प्यास बुझ सके। तो बहुत जरूरी है अं छोटा जहा उपरला करते पे आता हो सकता ताडे माध्यम नाल कोई व्यक्ति होर देखे तो वह भी अपनी छत ते पानी रखे क्योंकि पंछी ते इंसानों का रिश्ता बहुत जरूरी है बहुत वड्डा रिश्ता। मैं गल करा पुराने टाइम से सानू कलम फड़न की जिहड़ी ताकत है ना कलम फड़नी सिखाई पंछियों ने। मोर का पंख हुंदा ही जिद तो ही कलम फड़ के लिखना शुरू किया। अज पढ़ लिख के तो वड्डे बन गए अही कंक्रीट का जंगल बना रहा है लेकिन सानू जमीनी पद्धत तो चुकन वाले पंछी है। जंगल अही कदे नहीं लगाए जंगल लगाते पंछी है। पंछियों ने जंगल उगाए थे जी अही लकड़ा भी लेंदे आ फल भी खाते हैं। पंछी तो इंसान का रिश्ता बहुत वड्डा इस करके पंछी को बचाना बहुत जरूरी है। साइंटिफिकली हो जाए या ये शास्त्र हिसाब न गल करिए जे आप एस्ट्रोलॉजी यानी कि ज्योतिष विद्या के हिसाब से भी गल करिए तो किसी भी बंदे व्यापारिक घाटा होंगे परेशानी होंगी है तो उन्होंने पंडित यही कहते हैं भी पंछियों को दाना पाओ पंछी को पानी पाओ। तो गूगल करके देख लो गूगल भी तुम्हें दसेगा कि पंछियों को पानी पाना ताडे जड़े है माड़ा टाइम जड़ा है ज्योतिष शास्त्र के मुताबिक जरा माड़ा टाइम भी लंघ जाता है। इस करके जो तुम शास्त्र भी कह रहा है साइंस भी कह रहा ताकि जिम्मेवारी भी बनती है तो फिर आप क्यों नहीं रखते। तो पानी रखना बहुत जरूरी है ताकि पंछियों को बचाया जा सके पंछी बचे रहेंगे तो इंसान भी बचे रहेंगे। नासा ने दसिया शोध करके कि जे दुनिया तो पंछी खत्म हो गए तो इंसान भी खत्म हो जाएंगे। इंसान तो पंछी का इन्ना वड्डा रिश्ता है जी इस करके पंछियों को बचा लो। तुम पंछियों को बचा के कोई सहान नहीं कर रहे अपने आप को अपनी होंद को बचा रहे हो। मैं ही बेनती करांगा सारे नूं कि पंछियों नूं बचाण दे लई पानी दा कटोरा जरूर रखो तो घरों निकलदे होए पानी दी बोतल लैके जरूर निकलो ताकि रस्ते जे कितें खाली कटोरा मिल जाए या सुकदा होया पेड़ दिख जाए उहदे ते इक बोतल पानी पा दो। तुहाडा इक बोतल पानी किसी भी पंछी या पेड़ नूं जान दे सकदा है। तो जान कल्ली सिर्फ तुसीं उहदी नहीं बचाई उहदे नाल जुड़े हर इंसान दी भी बचाई है। देखो टाइम टाइम से साड़ी NGO इस तरह के उपराले करते जिस तरह चाइना डोर से बचाने के लिए गार्ड लगाए गए और साढ़े टीम मैंबर रितेश राणा जी का आइडिया से तो वह भी साढ़े नाल है। इन्हों का आइडिया स्पैशल गुजरात तो मंगा के चाइना डोर तो हर साल लोग जख्मी होंगे बचने के लिए मोटरसाइकिल से गार्ड लगाए गए। उस तो पहला बटेर दिवस से यानी कि वर्ल्ड स्पैरो डे से आप पंछियों के आलने वंडे थी। इस तरह समय समय से रेंदे साढ़े इस तरह उपराले होंगे रेंदे सर्दियों से कंबल आदि वंडे जाते हैं जुराबा तो साड़ी NGO इस तरह के उपराले कर। मेरा नाम डॉक्टर रोहन मेहरा अज नियान ग्लोबल फाउंडेशन जिहदे चेयरमैन धीरज गिल जी ने उन्होंने वालों अमृतसर शहर के बहुत ही अच्छा उपराला किया गया। करीब 10,000 के कोल जे कसोरे जोड़े है पशु पक्षियों के लिए डिस्ट्रीब्यूट किए उन्होंने तो लोगों को जागरूक किया कि जिस तरीके दे नाल सानू गर्मी लगती है उस तरीके दे नाल पशु पक्षियों को भी गर्मी लगती है। तो वह भी समाज साडे समाज का अंग ने तो जिस तरीके दे नाल सानू डीहाइड्रेशन होंगी उन्होंने भी पानी की कमी के नाल डीहाइड्रेशन होंगी है। तो असी
ਇਹਨਾਂ ਨੂੰ ਪਾਣੀ ਜਿਹੜਾ ਆਪਣਾ ਛੱਤ ਦੇ ਉੱਪਰ ਪੱਖੀਆਂ ਵਾਸਤੇ ਰੱਖੀਏ ਅਤੇ ਆਪਣੇ ਘਰਾਂ ਦੇ ਬਾਹਰ ਜਿਹੜੇ ਬੇਜਵਾਨ ਜਾਨਵਰ ਆ ਅੱਜ ਕਿਹੜੀ ਜਗ੍ਹਾ 'ਤੇ ਵੰਡ ਰਹੇ ਹੋ ਅਤੇ ਫਿਰ ਇਹਨਾਂ ਨੂੰ ਹੋਰ ਕਿੱਥੇ ਲੈ ਕੇ ਵੰਡੇ ਵੰਡਿਆ ਜਾਏਗਾ? ਬਿਲਕੁਲ ਸਰ, ਅੱਜ ਅਸੀਂ ਨੋਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ, ਕਰੀਬ 1000 ਦੇ ਕੋਲ ਜਿਹੜੇ ਅਸੀਂ ਨੋਵਲਟੀ ਚੌਂਕ 'ਤੇ ਜਿਹੜੇ ਡਿਸਟ੍ਰੀਬਿਊਟ ਕੀਤੇ ਆ। ਬਾਕੀ ਅਸੀਂ ਕੰਪਨੀ ਬਾਗ, ਗੋਲ ਬਾਗ, ਅਲੱਗ ਅਲੱਗ ਜਗ੍ਹਾ 'ਤੇ ਅਤੇ ਸਕੂਲਸ ਦੇ ਵਿੱਚ ਵੀ ਜਾ ਕੇ ਜਿਹੜੇ ਆ ਨਿਆਨ ਗਲੋਬਲ ਫਾਊਂਡੇਸ਼ਨ ਵੱਲੋਂ ਡਿਸਟ੍ਰੀਬਿਊਟ ਕੀਤੇ ਜਾਣਗੇ। ਉਹਦੇ ਨਾਲ ਨਾਲ ਬੱਚਿਆਂ ਨੂੰ ਵੀ ਅਵੇਅਰ ਕੀਤਾ ਜਾਏਗਾ, ਪੇਰੈਂਟਸ ਨੂੰ ਵੀ ਅਵੇਅਰ ਕੀਤਾ ਜਾਏਗਾ ਕਿ ਅੱਗੇ ਜਿਹੜੀ ਹੈ ਜਿਹੜੀ ਅਸੀਂ ਮੁਹਿੰਮ ਨਿਆਨ ਗਲੋਬਲ ਫਾਊਂਡੇਸ਼ਨ ਨੇ ਸ਼ੁਰੂ ਕੀਤੀ ਹੈ ਉਹ ਕੰਟੀਨਿਊ ਚੱਲਦੀ ਰਹੇ। ਇੱਕ ਆਪਣਾ ਕਿਹੜਾ ਗੱਡੀਆਂ ਵਾਲਿਆਂ ਨੂੰ ਜਾਂ ਕਿੰਨਾ? ਬਿਲਕੁਲ ਸਰ, ਸਾਰਿਆਂ ਨੂੰ ਹੀ ਦੇ ਰਹੇ ਹਾਂ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜਾ ਜਾਗਰੂਕ ਹੋ ਸਕਣ ਅਤੇ ਆਪਣੇ ਬੱਚਿਆਂ ਨੂੰ ਵੀ ਅੱਗੇ ਜਾਗਰੂਕ ਕਰ ਸਕਣ। ਸਰ, ਜਿਹੜਾ ਤੁਹਾਡਾ ਉਪਰਾਲਾ ਕਿੰਨੀ ਦੇਰ ਤੋਂ ਚੱਲ ਰਿਹਾ ਹੈ? ਦੇਖੋ ਸਰ, ਅੱਜ ਦੇਖੋ ਧੀਰਜ ਜੀ ਕਾਫੀ ਸਾਲਾਂ ਤੋਂ ਲੰਬੇ ਸਮੇਂ ਤੋਂ ਜਿਹੜੇ ਪਸ਼ੂ ਪੰਛੀਆਂ ਦੇ ਵੀ ਸੇਵਾ ਕਰ ਰਹੇ ਨੇ ਇਨਸਾਨਾਂ ਦੇ ਨਾਲ ਨਾਲ, ਅਤੇ ਕਰੀਬ 10 ਤੋਂ 15 ਸਾਲ ਹੋ ਗਏ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਸੇਵਾ ਕਰਦੇ ਹੋਏ। ਅਤੇ ਮੈਂ ਕਹਾਂਗਾ ਉਹਨਾਂ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਧੀਰਜ ਜੀ ਦਾ ਕਿ ਉਹਨਾਂ ਨੇ ਹਰ ਸਾਲ ਗਰਮੀਆਂ ਦੇ ਵਿੱਚ ਇਹ ਉਪਰਾਲਾ ਕਰਨਾ ਹੁੰਦਾ ਅਤੇ ਲੋਕਾਂ ਨੂੰ ਜਾਗਰੂਕ ਕਰ। ਸ਼੍ਰੀ ਕਸ਼ ਨਿਵਾਰਨ ਬਾਲਾਜੀ ਮੰਦਿਰ ਬਾਜ਼ਾਰ ਸ਼ੇਖਾ ਮੇਂ ਸਪਤਾਹਿਕ ਭਜਨ ਸੰਧਿਆ ਕਾ ਆਯੋਜਨ ਕੀਆ ਗਿਆ। ਇਸ ਭਜਨ ਸੰਧਿਆ ਕੀ ਸ਼ੁਰੂਆਤ ਗਾਇਕ ਦੀਪਕ ਸਰਗਮ ਦੁਆਰਾ ਗਣੇਸ਼ ਵੰਦਨਾ ਕੋ ਗਾਕਰ ਕੀ ਗਈ। ਇਸ ਦੌਰਾਨ ਭਜਨ ਸਮਰਾਟ ਮਾਸਟਰ ਸਲੀਮ ਨੇ ਵਿਸ਼ੇਸ਼ ਰੂਪ ਸੇ ਉਪਸਥਿਤ ਹੋਕਰ ਸ਼੍ਰੀ ਬਾਲਾਜੀ ਮੰਦਿਰ ਮੇਂ ਮਾਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਆ ਏਵਮ ਬਾਲਾਜੀ ਕੀ ਮਹਿਮਾ ਕਾ ਗੁਣਗਾਨ ਕਰ ਆਏ ਹੋਏ ਭਕਤੋਂ ਕੋ ਝੂਮਨੇ ਪਰ ਵਿਵਸ਼ ਕਰ ਦਿਆ। ਇਸ ਮੌਕੇ ਪਰ ਆਮ ਆਦਮੀ ਪਾਰਟੀ ਕੇ ਯੁਵਾ ਨੇਤਾ ਰੋਬਿਨ ਸਾਂਪਲਾ, ਅਭਿਸ਼ੇਕ ਜੋਸ਼ੀ, ਰਾਜੂ ਨਾਹਰ, ਗੌਰਵ ਬਾਲੀ, ਨਵੀ ਕੇਜੀਐਨ ਬਾਲਾਜੀ ਕੇ ਮੰਦਿਰ ਮੇਂ ਨਤਮਸਤਕ ਹੋਣੇ ਕੇ ਲੀਏ ਪਹੁੰਚੇ, ਜਿਨ੍ਹੇ ਸੈਂਟਰਲ ਸੇ ਵਿਧਾਇਕ ਏਵਮ ਸ਼੍ਰੀ ਕਸ਼ ਨਿਵਾਰਨ ਬਾਲਾਜੀ ਮੰਦਿਰ ਕੇ ਪ੍ਰਧਾਨ ਰਮਨ ਅਰੋੜਾ ਨੇ ਬਾਲਾਜੀ ਕੇ ਆਸ਼ੀਰਵਾਦ ਰੂਪੀ ਪੁਸ਼ਪ ਮਾਲਾ ਔਰ ਚੁਨਰੀ ਡਾਲਕਰ ਆਏ ਹੋਏ ਗਣਮਾਨਿਓ ਕੋ ਸਨਮਾਨਿਤ ਕੀਆ। ਇਸ ਮੌਕੇ ਪਰ ਮਾਸਟਰ ਸਲੀਮ ਨੇ ਆਈ ਹੋਈ ਸੰਗਤ ਕਾ ਆਭਾਰ ਪ੍ਰਗਟ ਕਰਦੇ ਹੋਏ ਮੰਦਿਰ ਕੇ ਪ੍ਰਧਾਨ ਰਮਨ ਅਰੋੜਾ ਸੇ ਕਿਹਾ ਕਿ ਸੰਗਤ ਜਬ ਜਬ ਚਾਹੇਗੀ ਤਬ ਤਬ ਵੇ ਬਾਲਾਜੀ ਕੇ ਮੰਦਿਰ ਮੇਂ ਹਾਜ਼ਰੀ ਲਗਾਨੇ ਕੇ ਲੀਏ ਤਿਆਰ ਰਹੇਂਗੇ। ਵੀ ਉਹਨਾਂ ਨੇ ਕਿਹਾ ਕਿ ਬਾਲਾਜੀ ਸਭ ਕੇ ਉੱਪਰ ਆਪਣੀ ਦਿਆ ਦ੍ਰਿਸ਼ਟੀ ਬਣਾਏ ਰੱਖੀ। ਇਸ ਮੌਕੇ ਪਰ ਅੰਨੇ ਭਕਤਜਨ ਵੀ ਮੌਜੂਦ ਰਹੇ। ਜਲੰਧਰ ਸੇ ਹਲਚਲ ਕੇ ਲੀਏ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਬੋਲ ਸ਼ੰਕਰ ਭਗਵਾਨ ਕੀ ਜੈ, ਬੋਲ ਬਾਲਾਜੀ ਮਹਾਰਾਜ ਕੀ ਜੈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ ਔਰ ਸਾਡੇ ਵੱਡੇ ਭਾਜੀ ਰਮਨ ਭਾਜੀ ਰਮਨ ਅਰੋੜਾ ਸਾਹਿਬ, ਉਹਨਾਂ ਦੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਨੂੰ ਯਾਦ ਕਰਦੇ ਹੁੰਦੇ ਨੇ ਔਰ ਭਾਜੀ ਮੈਨੂੰ ਅੱਜ ਫਿਰ ਯਾਦ ਕੀਤਾ। ਬਾਲਾਜੀ ਦੇ ਚਰਨਾਂ 'ਚ ਮੈਂ ਆਇਆ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਸਾਡੇ ਰੋਬਿਨ ਭਾਜੀ ਉਹ ਵੀ ਆਏ ਨੇ ਬਾਬਾ ਜੀ ਚਰਨਾਂ 'ਚ ਆਸ਼ੀਰਵਾਦ ਪ੍ਰਾਪਤ ਕਰਨ। ਬੇਟੇ ਬੈਠ ਜਾਓ, ਉੱਥੇ ਬੈਠ ਜਾਓ, ਉੱਥੇ ਬੈਠ ਜਾਓ। ਦੀਪਕ ਸਰਗਮ ਬਹੁਤ ਸੋਹਣਾ ਗਾ ਰਿਹਾ ਸੀ, ਮੈਂ ਰਮਨ ਅਰੋੜਾ ਸਾਹਿਬ ਬਹੁਤ ਸੋਹਣਾ ਗਾਉਂਦੇ ਨੇ, ਇਹਨਾਂ ਵਾਸਤੇ ਜ਼ੋਰਦਾਰ ਕਰ ਰਹੇ ਔਰ ਦੀਪਕ ਬਹੁਤ ਸੋਹਣਾ ਗਾਉਂਦਾ ਹੈ, ਰੋਬਿਨ ਬਹੁਤ ਸੋਹਣਾ ਸੁਣਦਾ ਹੈ ਤੇ ਮੈਂ ਅੱਜ ਇਹਨਾਂ ਦਾ ਗਾਣਾ ਸੁਣਨ ਆਇਆ ਮਾਤਾ ਰਾਣੀ ਦੀਆਂ ਭੇਟਾਂ ਬਾਬਾ ਜੀ ਦੇ ਭਜਨ। ਸੋ ਮੈਨੂੰ ਅੱਜ ਇੱਦਾਂ ਹੀ ਪੁੱਛਦੇ ਹੋ ਤੁਹਾਡੀ ਬਹੁਤ ਮਿਹਰਬਾਨੀ ਹੈਗੀ। ਅੱਛਾ ਦੂਜਾ ਗਾਣਾ ਰੱਖਿਓ ਜਗ੍ਹਾ ਕਰੋ।
Thank you.
Thank you.
ਭਾਜੀ ਇੱਥੋਂ ਜਿਹੜਾ ਮੈਨੇਜਰ ਆਏ ਹੋ ਰਿਕਾਰਡ ਕੀਤਾ ਬਾਬਾ ਜੀ ਦਾ ਸ਼ਾਮ ਬਾਬਾ ਜੀ ਦਾ भैया का बहुत बहुत धन्यवाद। खास धन्यवाद जो मैंने संगीत जी का गोविंद जी का पूरी श्री भैया की टीम का बालाजी महाराज का इन्होंने आज आशीर्वाद दिया। बालाजी महाराज इसको और तरक्की दे क्योंकि सबसे बड़ी बात बस ये सारा आशीर्वाद परमात्मा की लंबी उम्र करे तंदुरुस्ती दे और जो प्यार और भरोसा मंदिर पे लेके आए बाला जी महाराज को बोल बाला जी महाराज जी की जय। एक बार जोरदार तालियां बजाएं जोरदार। ਆਏ ਕਾ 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 ਆਏ
पूरा है भरोसा मेरी हार नहीं होगी सिद्ध शक्तिपीठ श्री देवी तालाब मंदिर के पावन दरबार में साप्ताहिक भजन संध्या का आयोजन किया गया, जिसमें बार व युवा गायकों ने माँ भगवती की महिमा का गुणगान कर उपस्थित भक्तों को झूमने पर विवश कर दिया। इस मौके पर गायक विजय कौड़ा ने गणेश वंदना को गाकर इस भजन संध्या की शुरुआत की, जिसके बाद वीनू सहगल, गोपाल पांडे, बिनी सवरिया, चंद्र कन्हैया डोली, राजेश शर्मा और मीनाक्षी ने माँ भगवती की महिमा का गुणगान कर उपस्थित भक्तों को मंत्रमुग्ध किया। इस मौके पर जेके बैंक के डीजीएम संजीव कुमार, मैनेजर रवि शर्मा, संजय कुमार, राम रैना, रोहित वर्मा ने विशेष रूप से उपस्थित होकर माथा टेक का आशीर्वाद प्राप्त किया। इस दौरान कोषाध्यक्ष पविंदर बहल, मंच संचालक बलदेवानंद और रमन शर्मा ने आई हुई भजन मंडलियों को माँ की चुनरी देकर सम्मानित किया। जालंधर से हलचल के लिए कैमरामैन सुदेश भगत की रिपोर्ट। शिव के दुलारे दर्शन दो हे गौरी नंदन शिव के दुलारे
ਭਰੀ ਸਭਾ ਮੇਰੇ ਬੱਠੇ ਹਾਰ ਸੁਣਾਰੇ ਓ ਭਰੀ ਸਭਾ ਮੇਰੇ ਬੱਠੇ ਹਾਰ ਸੁਣਾਰੇ ਦਰਸ਼ਨ ਦੋਗੇ ਕੋਰੀ ਨੰਦਨ ਸ਼ਿਵ ਕੇ ਦੁਆਰੇ ਦਰਸ਼ਨ ਦੋਹੇ ਕੋਰੀ ਨੰਦਨ ਸ਼ਿਵ ਕੇ ਦੁਆਰੇ ਭਰੀ ਸਭਾ ਮੇਰੇ ਬੱਠੇ ਹਾਰ ਸੁਣਾਰੇ Thank you.
जालंधर के फगवाड़ा गेट स्थित मोहल्ला निवासियों द्वारा प्रशासन के खिलाफ विरोध किया गया। जानकारी देते हुए इलाका निवासियों ने कहा कि रिहायशी एरिया में यशपाल खन्ना द्वारा इमारत में अवैध तरीके से दुकानें बनाई जा रही हैं, जिसका वह काफी समय से विरोध कर रहे हैं। लोगों का कहना है कि नगर निगम को कई बार इलाका निवासी शिकायत कर चुके हैं, लेकिन उसके बावजूद भी रिहायशी एरिया में दुकानें बनने का काम जोरों पर चल रहा है।
मोहल्ला निवासियों ने बताया कि आज यशपाल खन्ना द्वारा इमारत पर दुकान बनाने को लेकर शटर लगाया जा रहा था, जिसका महिलाओं ने विरोध किया। इलाका निवासियों का आरोप है कि उक्त इमारत में मालिक यशपाल खन्ना ने महिलाओं को गालियां निकाली, जिसके विरोध में इलाका निवासियों ने धरना लगा दिया है और नगर निगम के खिलाफ मुर्दाबाद के नारे भी लगाए गए। ਭਾਜੀ ਇਹ ਸਾਡੇ ਮੁਹੱਲੇ ਦੇ ਵਿੱਚ ਇੱਕ ਮਕਾਨ ਲੈ ਕੇ ਬੰਦਾ ਕੋਈ ਯਸ਼ਪਾਲ ਨਾਂ ਦਾ ਇੱਥੇ ਰੈਜੀਡੈਂਸ਼ੀਅਲ ਏਰੀਆ ਦੇ ਵਿੱਚ ਉਹ ਦੁਕਾਨ ਬਣਾ ਰਿਹਾ ਧੱਕੇ ਨਾਲ। ਪਿਛਲੇ ਮਹੀਨੇ ਤੋਂ ਅਸੀਂ ਕੰਪਲੇਂਟ ਦਿੱਤੀ ਹੋਈ ਆ 10 ਤਰੀਕ ਦੀ ਕਾਰਪੋਰੇਸ਼ਨ 'ਚ, ਉਹਦੀ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਇੱਥੇ 2-3 ਵਾਰੀ ਅਟੈਂਪਟ ਕਰ ਚੁੱਕਾ ਦੁਕਾਨ ਬਣਾਉਣ ਆਉਂਦਾ ਆ, ਤੇ ਅਸੀਂ ਕਾਰਪੋਰੇਸ਼ਨ ਨੂੰ ਇਨਫੋਰਮ ਕਰਦੇ ਆ, ਕੋਈ ਕਾਰਵਾਈ ਨਹੀਂ ਕਰਦੇ। ਅੱਜ ਅਸੀਂ ਕਾਰਪੋਰੇਸ਼ਨ ਕਮਿਸ਼ਨ ਸਾਹਿਬ ਨੂੰ ਮਿਲੇ ਸੀਗੇ, ਐਟ ਦਾ ਟਾਈਮ ਉਹ ਉੱਥੇ ਆਏ ਹੀ ਆ ਲੈ, ਤੇ ਆਪਾਂ ਇੱਥੇ ਆ ਕੇ ਉਹ ਬੰਦਾ ਸ਼ਟਰ ਲਾਉਣ ਲੱਗ ਪਿਆ, ਤੇ ਮੌਕੇ ਤੇ ਕਾਰਪੋਰੇਸ਼ਨ ਦਾ ਬੰਦਾ ਵੀ ਆਇਆ ਤੇ ਉਹਨੇ ਉਹਦੇ ਖੜੇ ਖੜਿਆ ਦੇ ਸਾਹਮਣੇ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ, ਤੇ ਸਾਡੇ ਮੁਹੱਲੇ ਦੀ ਜਨਾਨੀਆਂ ਜਦੋਂ ਰੋਕਿਆ ਉਹਨੇ ਮੁਹੱਲੇ ਦੀ ਜਨਾਨੀਆਂ ਨਾਲ ਬਦਤਮੀਜ਼ੀ ਕੀਤੀ, ਤੇ ਉਹਦੇ ਨਾਲ 2-4 ਗੁੰਡੇ ਸੀਗੇ ਜਿਨ੍ਹਾਂ ਨੇ ਸਾਡੇ ਮੁਹੱਲੇ ਦੀ ਜਨਾਨੀਆਂ ਨੂੰ ਗਾਲਾਂ ਵੀ ਕੱਢੀਆਂ ਤੇ ਜਿਹਦੀ ਉਹ ਵੀਡੀਓ ਬਣੀ ਚੁੱਕੀ ਹੋਈ। ਭਾਈ ਜਿਹੜੇ ਕਾਰਪੋਰੇਟ ਕਮਿਸ਼ਨ ਸਾਹਿਬ ਹੋ ਗਏ ਸੀਗੇ, ਉਹਨਾਂ ਨਾਲ ਕੀ ਆਸ਼ਵਾਸਨ ਦਿੱਤਾ ਤੁਹਾਨੂੰ? ਕਾਰਪੋਰੇਸ਼ਨ ਕੋਈ ਕਾਰਵਾਈ ਨਹੀਂ ਹੋ ਰਹੀ ਭਾਜੀ, ਕਾਰਪੋਰੇਸ਼ਨ ਦੇ ਸਿਰ ਤੇ ਜੂਈ ਨਹੀਂ ਸਰਕ ਰਹੀ। ਜੇ ਕੋ ਮਹੀਨਾ ਹੋ ਗਿਆ, 2-3 ਵਾਰੀ ਅਖਬਾਰ 'ਚ ਖਬਰ ਲੱਗ ਚੁੱਕੀ ਆ, ਕਾਰਪੋਰੇਸ਼ਨ ਦਾ ਫਰਜ਼ ਬਣਦਾ ਐਕਸ਼ਨ ਲੈਣਾ, ਹਾਲੇ ਤੱਕ ਉਸ ਬੰਦੇ ਨੂੰ ਨੋਟਿਸ ਨਹੀਂ ਗਿਆ, ਇੱਥੇ ਨੋਟਿਸ ਨਹੀਂ ਕੋਈ ਲੱਗਾ। ਭਾਜੀ ਤੁਸੀਂ ਹੁਣੇ ਦੱਸਿਆ ਕਿ ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਹੋ ਜੀ, ਕਮਿਸ਼ਨਰ ਸਾਹਿਬ ਨੇ ਵੀ ਕੁਛ ਨਹੀਂ ਕੀਤਾ? ਕਮਿਸ਼ਨਰ ਸਾਹਿਬ ਕਹਿੰਦੇ ਕਿ ਅਸੀਂ ਕਾਰਵਾਈ ਕਰਦੇ ਹਾਂ, ਪਰ ਕਾਰਵਾਈ ਕਰਦੇ ਤਾਂ ਕਰਨ ਦਾ ਮਤਲਬ ਕਰਨ ਵੀ ਨਾ। ਤੁਸੀਂ ਆਏ ਆ ਮਤਲਬ ਮੌਕੇ ਤੇ, ਮਤਲਬ ਰੋਕ ਨਹੀਂ ਦੇ ਕੰਮ, ਮਤਲਬ ਕਿਉਂ ਨਹੀਂ ਰੋਕ ਰਹੇ? ਭਾਈ ਦੀ ਕਾਰਪੋਰੇਸ਼ਨ ਤੋਂ ਆਏ ਨਾ ਤੁਸੀਂ, ਕੀ ਲਿੱਤਾ ਐਕਸ਼ਨ ਇਹਨਾਂ ਦੇ? ਬਾਕੀ ਹੁਣ ਉਹ ਅਫਸਰ ਕਰਨਗੇ, ਹਾਂਜੀ ਅਫਸਰ ਕਰਨਗੇ, ਤੁਸੀਂ ਨਹੀਂ ਦਿੱਤੀ ਕੋਈ ਐਕਸ਼ਨ? ਔਰ ਅਬ ਅੰਤ ਮੇਂ ਹਲਚਲ ਕੀ ਗਤੀਵਿਧੀਆਂ ਪਰ ਇੱਕ ਨਜ਼ਰ ਫਿਰ ਸੇ। ਪੰਜਾਬ ਪੁਲਿਸ ਨੇ ਵਿੱਕੀ ਗੋਂਡਰ ਗੈਂਗ ਕੇ ਇੱਕ ਸਦੱਸਿਓ ਕੋ ਕੀਆ ਕਾਬੂ, 5 ਪਿਸਤੌਲ, 4 ਮੈਗਜ਼ੀਨ ਔਰ 7 ਜਿੰਦਾ ਰੌਂਦ ਕੀਏ ਬਰਾਮਦ। अमृतसर के छेरटा इलाके में दिन दिहाड़े 2 युवकों ने पिस्तौल की नोक पर सुनार से लूट की वारदात को दिया अंजाम, सोने के गहने व नकदी लूट हुए फरार। फिरोजपुर के स्वास्थ्य विभाग की टीम ने अशोका डेयरी पर की रेड, 25 ड्रम नकली घी व दूध किया बरामद। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।